ਪੰਕਜ ਬੰਦਨ ਪਦ ਪੰਕਜ ਬੰਦਨ ਸਿਮਰੋ ਅੰਗਦ ਤੋਖ ਨਿਕੰਦਨ ਅਮਰਦਾਸ ਗੁਰ ਹਿਰਦੈ ਧਿਆਵੋ ਜੀ ਹਿਰਦੈ ਧਿਆਵੋ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜੁਨ ਬਿਗਨਨ ਕੇ ਨਾਸਕ ਬਿਗਨਨ ਕੇ ਨਾਸਕ। ਸ਼੍ਰੀ ਹਰਿ ਗੋਬਿੰਦ ਸੋਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਏ ਨਮੋ ਕਰ ਜੋਰੀ ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋਂ ਤਰਾ ਪਰ ਪੁੰਨ ਪੁੰਨ ਸੀਸਾ ਜੀ ਪੁੰਨ ਪੁੰਨ ਸੀਸਾ। ਬੰਦੋ ਵਾਰ ਵਾਰ ਜਗਦੀਸਾ। ਜਿਸਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਸ਼੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਵੰਦਨਾ ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਵਿਨਾਸ਼ਨ ਸੋਏ। ਸਤਨਾਮ ਸ਼੍ਰੀ ਵਾਹਿਗੁਰੂ ਦੋਹਰਾ। ਬਹਰ ਹੇਲ ਕੋ ਕਰਤ ਪੇ ਚੌਹ ਦਿਸ਼ ਤੇ ਸਮੁਦਾਏ। ਤਬ ਜੁਝਾਰ ਸਿੰਘ ਜੀ ਲੈ ਗੁਰ ਪਿਤਾ ਰਜਾਏ। ਬਹਰ ਹੇਲ ਕੋ ਕਰਤ ਪੇ ਚੌਹ ਦਿਸ਼ ਤੇ ਸਮੁਦਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਚੌਰ ਛਤਰ ਤਖਤ ਤਾਜਾਂ ਦੇ ਮਾਲਕ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤਾਂ ਭਰੀ ਗੋਦ ਦਾ ਆਨੰਦ ਪ੍ਰਾਪਤ ਕਰ ਰਹੀ
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਮਹਾਰਾਜ ਸਾਹਿਬ ਜੀ ਨੇ ਤਰਸ ਕਰਕੇ ਸਾਨੂੰ ਸਭਨਾਂ ਨੂੰ ਰਾਤਰੀ ਦੇ ਇਹ ਵਿਸ਼ੇਸ਼ ਦੀਵਾਨਾਂ ਦੀ ਹਾਜ਼ਰੀ ਤਰੁੱਠ ਕੇ ਬਖਸ਼ੀ ਹੈ। ਮੇਰੇ ਤੋਂ ਪਹਿਲਾਂ ਸਤਿਕਾਰਯੋਗ ਭਾਈ ਸਾਹਿਬ ਜੀ ਪਾਸੋਂ ਕਲਗੀਧਰ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਸ੍ਰੀ ਸ਼ਸਤਰਨਾਮ ਮਾਲਾ ਜੀ ਦੀ ਬਾਣੀ ਦਾ ਗੁਣ ਗਾਨ ਕੀਰਤਨ ਰੂਪ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਹੈ। ਉਸ ਤੋਂ ਪਹਿਲਾਂ ਭਾਈ ਗੁਰਦਾਸ ਸਿੰਘ ਜਿਨ੍ਹਾਂ ਨੇ 1699 ਵੈਸਾਖੀ ਦਾ ਨਜ਼ਾਰਾ ਆਪਣੀਆਂ ਅੱਖਾਂ ਨਾਲ ਵੇਖਿਆ, ਉਸ ਗੁਰਸਿੱਖ ਦੀਆਂ ਉਚਾਰਨ ਕੀਤੀਆਂ ਹੋਈਆਂ ਕੁਝ ਕੁ ਪੌੜੀਆਂ ਦਾ ਕੀਰਤਨ ਸਰਵਣ ਕੀਤਾ ਹੈ। ਭਾਈ ਸਾਹਿਬ ਨੇ ਗੱਲ ਕੀਤੀ ਹੈ ਵੈਸਾਖੀ ਵਾਲੇ ਦਿਨ ਦੀ, ਤੇ ਭਾਵੇਂ ਕਿਉਂਕਿ ਕੱਲ੍ਹ ਦੇ ਦੀਵਾਨ ਈਪੋ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਲਾਈਵ 'ਤੇ ਸੁਣਿਆ ਆਪਣੇ ਘਰਾਂ 'ਚ ਬੈਠ ਕੇ, ਅਤੇ ਖਾਸ ਕਰਕੇ ਜਿਨ੍ਹਾਂ ਗੁਰਮੁਖਾਂ ਨੇ ਉੱਥੇ ਸੰਗਤ ਵਿੱਚ ਸੱਜ ਕੇ ਦੀਵਾਨ ਸੁਣਿਆ ਸੀ, ਉਹਨਾਂ ਨੇ ਹੁਕਮ ਕੀਤਾ ਸੀ, ਇਹ ਨੌਜਵਾਨਾਂ ਦਾ ਹੁਕਮ ਹੈ ਕਿ ਭਾਈ ਸਾਹਿਬ ਬਾਬਾ ਜੁਝਾਰ ਸਿੰਘ ਜੀ ਦਾ ਆਗਮਨ ਤਾਂ ਤੁਸੀਂ ਗੁਰਪ੍ਰਤਾਪ ਵਿੱਚੋਂ ਸੁਣਾਇਆ ਹੈ, ਅਤੇ ਜਾਣ ਤੋਂ ਪਹਿਲਾਂ ਬਾਬਾ ਜੁਝਾਰ ਸਿੰਘ ਜੀ ਦਾ ਚਮਕੌਰ ਗੜੀ ਦਾ ਯੁੱਧ ਜ਼ਰੂਰ ਸੁਣਾ ਕੇ ਜਾਇਓ। ਅਤੇ ਮੈਂ ਆਪ ਜੀ ਨੂੰ ਇਹ ਦੱਸ ਨਹੀਂ ਸਕਦਾ, ਜਦੋਂ ਨੌਜਵਾਨ ਗੁਰੂ ਨਾਨਕ ਦੇ ਸਿੱਖ ਕਹਿੰਦੇ ਆ ਸਾਨੂੰ ਸਾਡੇ ਬਾਬਿਆਂ ਦੀਆਂ ਬਾਬਾਣੀਆਂ ਕਹਾਣੀਆਂ ਸੁਣਾਇਓ, ਅਤੇ ਸੱਚੀ ਗੱਲ ਹੈ ਅੰਦਰ ਝੁਕ ਜਾਂਦਾ। ਧੰਨ ਗੁਰੂ ਨਾਨਕ ਸਾਹਿਬ, ਤੇਰਾ ਪੰਥ ਜੁਗੋ ਜੁਗ ਟਲ ਰਹੇਗਾ, ਕੋਈ ਸ਼ੱਕ ਨਹੀਂ। ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਆ, ਪੰਥ ਕਿਸੇ ਹੋਰ ਦਾ ਸਾਜਿਆ ਨਿਵਾਜਿਆ ਨਹੀਂ, ਇਸ ਪੰਥ ਦੇ ਬਾਗ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ 4 ਲਾਲਾਂ ਦੇ ਖੂਨ ਨੇ ਸਿੰਜਿਆ ਆ, ਇਹ ਕਦੇ ਖਤਮ ਨਹੀਂ ਹੋ ਸਕਦਾ। ਅਬਦਾਲੀ ਆਇਆ, ਔਰੰਗਾ ਆਇਆ, ਪਰ ਕਲਗੀਧਰ ਪਾਤਸ਼ਾਹ ਜੀ ਦੇ ਅੰਮ੍ਰਿਤ ਦੀ ਸ਼ਕਤੀ ਉਹਨਾਂ ਦੇ ਛੱਕੇ ਛਡਾਉਂਦੇ ਰਹੀ। ਇਹ ਖੰਡੇ ਬਾਟੇ ਦੀ ਪੌਲ ਹੈ, ਜਿਸ ਪੌਲ ਨੂੰ ਛਕਦਿਆਂ ਗਿੱਦੜ ਤੋਂ ਸ਼ੇਰ ਬਣ ਜਾਂਦੇ ਨੇ, ਜਿਸ ਪੌਹਰ ਦੇ 5 ਘੁੱਟਾਂ ਦੇ ਨਾਲ ਚਿੜੀਆਂ ਬਾਜਾਂ ਨੂੰ ਤਾਰੇ ਵਿਖਾ ਦਿੰਦੀਆਂ ਨੇ, ਜਿਸ ਪੌਹਲ ਕਰਕੇ ਚਮਕੌਰ ਗੜੀ ਦਾ ਇਤਿਹਾਸ ਅੱਜ ਤੱਕ ਸਿਤਾਰੇ ਵਾਂਗ ਚਮਕਦਾ ਹੈ। ਖੈਰ, ਮੈਂ ਬੇਨਤੀ ਕਰਾਂ ਕਿਉਂਕਿ ਵੈਸਾਖੀ ਲਾਗੇ ਆ ਰਹੀ ਹੈ, ਅਤੇ 5 ਪਿਆਰਿਆਂ ਬਾਰੇ ਮੈਂ ਇੱਕ ਆਰੰਭ ਦੇ ਵਿੱਚ ਬੇਨਤੀ ਕਰਕੇ ਥੋੜ੍ਹਾ ਜਿਹਾ ਕੱਲ੍ਹ ਦਾ ਰਿਪੀਟ ਕਰਾਂਗਾ ਇਤਿਹਾਸ, ਕਿਉਂਕਿ ਕੁਝ ਸੰਗਤਾਂ ਲਾਈਵ ਰਾਹੀਂ ਜਾਂ ਉੱਥੇ ਪਹੁੰਚ ਕੇ ਨਹੀਂ ਸਰਵਣ ਕਰ ਸਕੀਆਂ, ਇਸ ਕਰਕੇ ਥੋੜ੍ਹਾ ਰਿਪੀਟ ਕਰਾਂਗਾ। ਪਰ ਮੈਂ ਵਿਸਾਖੀ ਵਾਲਾ, ਕਿਉਂਕਿ ਭਾਈ ਸਾਹਿਬ ਜੀ ਨੇ ਉਹ ਸ਼ਬਦ ਗਾਏ ਭਾਈ ਗੁਰਦਾਸ ਸਿੰਘ ਦੇ, ਮੈਂ ਇੱਕ ਬੇਨਤੀ ਕਰਾਂਗਾ। ਕਲਗੀਧਰ ਪਾਤਸ਼ਾਹ ਮਹਾਰਾਜ 2.5 ਲੱਖ ਦੇ ਤੰਬੂ ਵਿੱਚੋਂ ਬਾਹਰ ਆਉਂਦੇ ਨੇ। ਮਹਾਰਾਜ ਜੀ comes out of the tent on the day of Vaisakhi. I'm just beginning with this image. Who are the ਪਿਆਰੇ of Guru Gobind Singh Saheb Ji Maharaj? ਪਿਆਰਿਓ, ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਉਸ ਤੰਬੂ 'ਚੋਂ ਨਿਕਲਦੇ ਨੇ, ਅਤੇ ਇਤਿਹਾਸਕਾਰ ਕਵੀ ਰਾਜ ਸੰਤੋਖ ਸਿੰਘ ਜੀ ਲਿਖਦੇ ਆ 2.5 ਲੱਖ ਦਾ ਉਹ ਤੰਬੂ ਸੀ। 250,000 of those rupees the tent cost that Guru Gobind Singh Ji walked out of. ਸੱਚੇ ਪਾਤਸ਼ਾਹ ਮਹਾਰਾਜ ਉਸ ਤੰਬੂ 'ਚੋਂ ਬਾਹਰ ਆਏ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇੱਕਦਮ ਆਪਣੀ ਸ੍ਰੀ ਸਾਹਿਬ ਨੂੰ ਮਿਆਨ ਵਿੱਚੋਂ ਧੂ ਲਿਆ। ਕਵੀ ਰਾਜ ਸੰਤੋਖ ਸਿੰਘ ਜੀ ਲਿਖਦੇ ਆ, ਕਹਿੰਦੇ ਜਦੋਂ ਮਹਾਰਾਜ ਨੇ ਆਪਣੀ ਨੰਗੀ ਤਲਵਾਰ ਲਟਕਾਈ, ਕਹਿੰਦੇ ਇਸ ਤਰ੍ਹਾਂ ਲੱਗਿਆ ਜਿਵੇਂ ਗੁਰੂ ਗੋਬਿੰਦ ਸਿੰਘ ਦੇ ਹੱਥਾਂ ਦੇ ਵਿੱਚ ਕਿਰਪਾਨ ਨਹੀਂ, ਜਿਵੇਂ ਕਲਗੀਧਰ ਪਾਤਸ਼ਾਹ ਆਪਣੀਆਂ ਹੱਥਾਂ ਵਿੱਚ ਬਿਜਲੀ ਨਚਾ ਰਹੇ ਹੁੰਦੇ ਆ। ਕਹਿੰਦੇ ਜਦੋਂ ਮਹਾਰਾਜ ਸਾਹਿਬ ਨੇ ਆਪਣੀ ਤਲਵਾਰ ਨੂੰ ਲਹਿਰਾਇਆ, ਕਵੀ ਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਕਿ ਇੱਕ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਕਿਰਪਾਨ ਬਿਜਲੀ ਵਾਂਗੂ ਲਿਸ਼ਕਾਰੇ ਮਾਰਦੀ ਸੀ, ਅਤੇ ਦੂਸਰੇ ਪਾਸੇ ਜੇ ਕਲਗੀਧਰ ਪਾਤਸ਼ਾਹ ਜੀ ਦੇ ਨੇਤਰਾਂ 'ਚ ਨੇਤਰ ਪਾਈਏ, ਕਲਗੀਧਰ ਪਾਤਸ਼ਾਹ ਜੀ ਦੇ ਨੇਤਰ ਜਿਹੜੇ ਆ ਉਹ ਕਰੋੜਾਂ ਸੂਰਜਾਂ ਵਾਂਗੂ ਜਿਹੜੇ ਆ ਰੌਸ਼ਨੀ ਤੇ ਕਿਰਨਾਂ ਖਿਲਾਰ ਰਹੇ ਸੀ। On the day of 1699 Vaisakhi, 30th March, 1st of Vaisakh, Sri Guru Gobind Singh Saheb Ji Maharaj comes out of the tambu, out of the tent. Kalgidhar Padshah pulls out his sword. Kaviraj Bhai Santokh Singh says, it looks like lightning is dancing in the hands of Guru Gobind Singh Ji when his sword shines.
Kalgitar Padshah Maharaj looks at the Sangat, and when you look into Guru Gobind Singh Ji's eyes, there is a glow, there is a shine, there is a luster in Maharaj's eyes, which even makes the glow, even makes the shine of that sword seem dim. Guru Gobind Singh Ji's eyes are shining like millions of suns. ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਸ ਸ਼ਮਸ਼ੀਰ ਨੂੰ ਲਟਕਾਇਆ, ਮਹਾਰਾਜ ਜੀ ਨੇ ਆਪਣੀ ਤਲਵਾਰ ਨੂੰ ਲਹਿਰਾਉਂਦਿਆਂ ਇੱਕ ਸੀਸ ਦੀ ਮੰਗ ਕੀਤੀ। ਮੈਂ ਬੇਨਤੀ ਕਰਾਂ, ਜਦੋਂ ਗੁਰੂ ਨਾਨਕ ਪਾਤਸ਼ਾਹ ਨਾਲ ਪਿਆਰ ਪੈ ਜੇ ਨਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਪਿਆਰ ਪੈ ਜੇ, ਗੱਲਾਂ ਤਾਂ ਪਿਆਰ ਦੀਆਂ ਨੇ ਨਾ। ਆਮ ਕਰਕੇ ਇਤਿਹਾਸਕਾਰ 80,000 ਦੇ ਇਕੱਠ ਦੀ ਗੱਲ ਕਰਦੇ ਆ, ਭਾਈ ਸੰਤੋਖ ਸਿੰਘ ਜੀ ਲੱਖਾਂ ਦੀ ਗੱਲ ਕਰਦੇ ਨੇ। Normally people say 80,000 people are there. Bhai Santokh Singh goes into hundreds of thousands ਕਿ ਕਈ ਸੰਗਤਾਂ ਸਨ। ਪਰ ਮੈਂ ਬੇਨਤੀ ਕਰਾਂ, ਜਦੋਂ ਕਲਗੀਧਰ ਪਾਤਸ਼ਾਹ ਨੇ ਆਪਣੀ ਤਲਵਾਰ ਲਟਕਾਈ ਨਾ, ਸ੍ਰੀ ਸਾਹਿਬ ਆਪਣੇ ਪਵਿੱਤਰ ਹੱਥਾਂ 'ਚ ਲਈ, 80,000 ਦਾ ਇਕੱਠ ਕਹਿ ਲਈਏ, 80,000 ਦੇ ਇਕੱਠ ਵਿੱਚੋਂ 80,000 ਘੱਟ 5 ਉਹਨਾਂ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥਾਂ ਵਿੱਚੋਂ ਮੌਤ ਨਜ਼ਰ ਆਉਂਦੀ ਸੀ। When Guru Gobind Singh Saheb Jee Maharaj pulled out his sword on Vaisakhi Day, in the thousands people were sitting there out of that ikat. Thousands of people looked at Guru Gobind Singh Ji Maharaj's sword and all they saw was death. 80,000 ਦੇ ਇਕੱਠ ਵਿੱਚ 5 ਮਰ ਜੀਵੜੇ ਬੈਠੇ ਸੀ। ਪਿਆਰਿਓ, ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਵੇਖਿਆ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਵਿੱਚੋਂ ਸਦਾ ਦੀ ਜ਼ਿੰਦਗੀ ਦਿਸਦੀ ਪਈ ਸੀ। ਅੰਮ੍ਰਿਤ ਤਾਂ ਉਹਨਾਂ ਨੂੰ ਉਸੇ ਵੇਲੇ ਦਿਸ ਪਿਆ ਸੀ ਮਹਾਰਾਜ ਦੀ ਤਲਵਾਰ ਵਿੱਚੋਂ, ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਤਲਵਾਰ ਦੇ ਦਰਸ਼ਨ ਕੀਤੇ। The moment the ਪੰਜ ਪਿਆਰੇ sitting in that ikat, sitting in that crowd, looked to Guru Gobind Singh Ji's sword, ਮੈਂ ਬੇਨਤੀ ਕਰਾਂ, people saw death, people saw destruction, people saw the end, but Bhai Daya Singh Ji saw eternal life. Bhai Dharm Singh Ji saw nectar, amrit. Bhai Dharm Singh Ji, Bhai Himmat Singh Ji, Bhai Mohkam Singh Ji, Bhai Saheb Singh Ji, through that sword of Guru Gobind Singh Ji, they saw the gate to God's house. ਕਲਗੀਧਰ ਪਾਤਸ਼ਾਹ ਜੀ ਦੀ ਉਸ ਨੱਗੀ ਸ਼ਮਸ਼ੀਰ ਵਿੱਚੋਂ ਦਰਗਾਹ ਦਾ, ਸੱਚਖੰਡ ਦਾ ਦਰਵਾਜ਼ਾ ਦਿਸਦਾ ਪਿਆ ਸੀ ਉਹਨਾਂ ਪੰਜਾਂ ਪਿਆਰਿਆਂ ਨੂੰ। ਮੈਂ ਬੇਨਤੀ ਕਰਾਂ, ਅੱਜ ਵੀ ਗੁਰੂ ਗੋਬਿੰਦ ਸਿੰਘ ਦੇ ਸ਼ਸਤਰਾਂ ਵਿੱਚੋਂ ਕਈਆਂ ਨੂੰ ਮੌਤ ਦਿਖਾਈ ਦਿੰਦੀ ਹੈ। ਭਾਈ ਸਾਹਿਬ ਗੱਲ ਕਰਕੇ ਗਏ ਆ, ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਕਈਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਖਸ਼ੇ ਹੋਏ ਸ਼ਸਤਰਾਂ ਵਿੱਚੋਂ ਤੈਸ਼ ਨੈਸ਼ ਦਿਸਦੀ ਆ, ਪਰ ਜਿਹੜੇ ਅੰਦਰ ਗੁਰੂ ਗੋਬਿੰਦ ਸਿੰਘ ਲਈ ਮੁਹੱਬਤ ਆ ਨਾ, ਉਹਨੂੰ ਗੁਰੂ ਗੋਬਿੰਦ ਸਿੰਘ ਦੇ ਸ਼ਸਤਰਾਂ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੁੰਦੇ ਆ। ਇਹ ਪੰਥ ਖੰਡੇ ਦੀ ਧਾਰ ਚੋਂ ਪੈਦਾ ਹੋਇਆ ਹੈ, ਗਾਤਰੇ 'ਚ ਸ੍ਰੀ ਸਾਹਿਬ ਰੱਖਦਾ ਏ। ਮੈਂ ਬੇਨਤੀ ਕਰਾਂ, ਤੇ ਸ੍ਰੀ ਸਾਹਿਬ ਜਦੋਂ ਸਿੱਖ ਦਾ ਅੰਤਮ ਸੰਸਕਾਰ ਹੁੰਦਾ, ਉਦੋਂ ਵੀ ਇਹਦੇ ਸਰੀਰ ਤੋਂ ਵੱਖ ਨਹੀਂ ਹੁੰਦਾ। ਇਹ ਬੜੀ ਵੱਡੀ ਖੇਡ ਜੇ। ਖੈਰ ਪਿਆਰਿਓ, ਇਹ ਕਲਗੀਧਰ ਦੀਆਂ ਖੇਡਾਂ ਨੇ। These are the games of Sri Guru Gobind Singh Saheb Ji Maharaj. Because Bhai Saheb Ji was talking about ਸ਼ਸਤਰ, ਮੇਰੇ ਮਨ ਵਿੱਚ ਆਇਆ ਪਿਆਰਿਓ ਕਿ ਸ਼ਸਤਰ ਦੀ ਕਿੱਡੀ ਵੱਡੀ ਮਹਾਨ। ਤੁਸੀਂ ਦੇਖੋ, ਪੰਥ ਪੈਦਾ ਕੀਤਾ ਤੇ ਖੰਡੇ ਦੀ ਧਾਰ ਵਿੱਚੋਂ ਪੰਥ ਦੇ ਗਾਤਰਿਆਂ ਦੇ ਵਿੱਚ ਤੇਗ ਸਜਾਈ, ਤੇ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦੀ ਚਿਖਾ ਨੂੰ ਚੁਣਿਆ ਨਾ ਸਿੰਘਾਂ ਨੇ ਬਾਅਦ ਚੋਂ, ਤੇ ਮਹਾਰਾਜ ਦੀ ਚਿਖਾ ਵਿੱਚੋਂ ਗੁਰੂ ਗੋਬਿੰਦ ਸਿੰਘ ਦੀ ਅਖੀਰਲੀ ਜਿਹੜੀ ਫਿਜ਼ੀਕਲ ਨਿਸ਼ਾਨੀ ਇੱਕ ਛੋਟੀ ਸ੍ਰੀ ਸਾਹਿਬ ਨਿਕਲੀ। ਕਿਵੇਂ ਸ਼ਸਤਰਾਂ ਨੂੰ ਵੱਖ ਕਰੋਗੇ ਤੁਸੀਂ ਪੰਥ ਤੋਂ? ਜਿਹੜੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਲਾਸਟ ਫਿਜ਼ੀਕਲ ਨਿਸ਼ਾਨੀ ਇੱਕ ਸ੍ਰੀ ਸਾਹਿਬ ਨੂੰ ਰੱਖਿਆ ਸੀ, ਉਹਦੇ ਪੰਥ ਵਿੱਚੋਂ ਕਦੇ ਸ਼ਸਤਰਾਂ ਦਾ ਪ੍ਰਕਾਸ਼ ਹਟ ਨਹੀਂ ਸਕਦਾ। ਇਹ ਤੁਕਾਂ ਕਦੇ ਲੁਕ ਨਹੀਂ ਸਕਦੀਆਂ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ। ਤੀਰ ਤੁਹੀ ਸਹਿਤੀ ਤੁਹੀ ਤਬਰ ਤਰਵਾਰ ਨਾਮ ਤਿਹਾਰੋ ਜੋ ਜਪੈ ਭੈ ਸਿੰਧ ਭਵ ਪਾਰ। ਪਿਆਰਿਓ, ਹੱਥ ਜੋੜ ਕੇ ਮੇਰੀ ਬੇਨਤੀ ਹੈ, ਇਹ ਯਾਦ ਰੱਖਣਾ। He makes the ਪੰਥ from Akhanda. He puts a Sri Sahib into the gatra of the Panth, and when he leaves this world physically, note ਕਰਿਓ, ਮੈਂ ਫਿਜ਼ੀਕਲੀ ਕਹਿ ਰਿਹਾ, ਕਲਗੀਧਰ ਕਿਤੇ ਗਏ ਹੀ ਨਹੀਂ, ਤੇ ਫਿਜ਼ੀਕਲੀ ਵੀ ਸ਼ਬਦ ਅੰਗਰੇਜ਼ੀ ਵਿੱਚ ਵਰਤ ਰਿਹਾ। ਗੁਰੂ ਨਾਨਕ ਦੀ ਇਹ ਸੰਗਤੇ, ਗੁਰੂ ਗੋਬਿੰਦ ਸਿੰਘ ਫਿਜ਼ੀਕਲੀ ਵੀ ਕਿਤੇ ਨਹੀਂ ਗਏ। ਜਿਸ ਸਿੱਖ ਦੇ ਹਿਰਦੇ ਦੇ ਵਿੱਚ ਰੱਬੀ ਜੋਤ ਜਗਦੀ ਹੈ, ਉਸ ਸਿੱਖ ਦੇ ਦਰਸ਼ਨ ਕਰੋ, ਉਹਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੁੰਦੇ ਨੇ। ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਵ।
ਸਿੱਖ ਪੰਚਨ ਮੈਂ ਮੇਰੋ ਵਾਸਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਨੇ। I want to go through this just a little bit before I go into Baba Jujhar Singh Ji's ਇਤਿਹਾਸ from yesterday and join that ਲੜੀ onto what we are going to be looking at today, ਚਮਕੌਰ ਦੀ ਗੜੀ। ਪਿਆਰਿਓ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਬਖਸ਼ਿਸ਼ ਹੈ। ਖੈਰ, ਆਪਾਂ ਅੱਜ ਦੇ ਇਤਿਹਾਸ ਵੱਲ ਆਉਣਾ ਹੈ। ਜੋ ਕੱਲ੍ਹ ਬਾਬਾ ਜੁਝਾਰ ਸਿੰਘ ਜੀ ਦਾ ਆਗਮਨ ਪੁਰਬ ਜਿਹੜਾ ਆ ਸੰਗਤਾਂ ਨੇ ਬਹੁਤ ਪਿਆਰ ਸਤਿਕਾਰ ਦੇ ਨਾਲ ਮਨਾਇਆ। ਥੋੜ੍ਹੇ ਜਿਹੇ ਆਪਣੀਆਂ ਸੁਰਤਾਂ ਨੂੰ ਆਪਾਂ ਉੱਥੇ ਲੈ ਕੇ ਚੱਲੀਏ। ਮੈਂ ਬੇਨਤੀ ਕਰਾਂ, ਕਿੰਨਾ ਕੁ ਪਿਆਰ ਹੋਵੇਗਾ ਸ਼ਸਤਰਾਂ ਦੇ ਨਾਲ। ਅਜੇ ਇਹ ਟੌਪਿਕ ਥੋੜ੍ਹਾ ਚੱਲੀਏ। ਕਲਗੀਧਰ ਪਾਤਸ਼ਾਹ ਆਪਣੇ ਸਰੀਰ ਨੂੰ ਜੇ ਤਿਆਗਣ ਦੀ ਵਿਧੀ ਬਣਾਉਂਦੇ ਆ ਤੇ ਉਹ ਵੀ ਸ਼ਸਤਰ ਦੇ ਰਾਹੀਂ ਜਾਂਦੇ ਨੇ। ਕਟਾਰ ਲੱਗਦੀ ਹੈ ਨਾ ਕਲਗੀਧਰ ਪਾਤਸ਼ਾਹ ਜੀ ਦੇ। ਇਹ ਸਾਰੀਆਂ ਖੇਡਾਂ ਨੇ। ਕੋਈ ਵੀ ਗੁਰੂ ਨੂੰ ਮਾਰ ਨਹੀਂ ਸਕਦਾ। ਸਭ ਭਾਣਾ ਮਹਾਰਾਜ ਆਪ ਵਰਤਾ ਰਹੇ ਆ। ਸਿੱਖਾਂ, ਮੈਨੂੰ ਇੰਨਾ ਸ਼ਸਤਰਾਂ ਦੇ ਨਾਲ ਪਿਆਰ ਆ ਕਿ ਜਦੋਂ ਇਸ ਸਰੀਰ ਰੂਪੀ ਠੀਕਰੇ ਨੂੰ ਭੰਨਣਾ ਤੇ ਉਹ ਵੀ ਸ਼ਸਤਰ ਦੇ ਰਾਹੀਂ ਜਾਏਗਾ। ਕਦੇ ਸੋਚਿਆ ਜੇ? ਗੁਰੂ ਆਪਣੀ ਜਾਨ ਦੀ ਬਿਧ ਆਪ ਬਣਾਉਂਦੇ ਆ। ਗੁਰੂ ਨੂੰ ਕੋਈ ਨਹੀਂ ਮਾਰ ਸਕਦਾ। No one can kill the Guru. The Guru is playing a game. ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣੇ ਆਇਓ ਜਗਤ ਤਮਾਸ਼ਾ। ਤੇ ਜਗਤ ਤਮਾਸ਼ਾ ਹੀ ਉਹ ਵੇਖਦੇ ਸਨ। ਖੈਰ ਪਿਆਰਿਓ, ਮਾਤਾ ਸਾਹਿਬ ਦੇਵਾਂ ਨੂੰ ਆਖਿਆ, ਜਦੋਂ ਮਾਤਾ ਜੀ ਨੇ ਅੱਖਾਂ ਭਰੀਆਂ, ਕਲਗੀਆਂ ਵਾਲਿਆ ਤੇਰੇ ਬਿਨਾਂ ਮੈਂ ਰਹਿ ਨਹੀਂ ਸਕਦੀ। ਮਹਾਰਾਜ ਨੇ ਆਖਿਆ, ਸਾਹਿਬ ਦੇਵਾਂ ਆ 5 ਸ਼ਸਤਰ ਲੈ ਜਾ। ਜਦੋਂ ਨਿਤਨੇਮ ਕਰਕੇ ਇਹਨਾਂ 5 ਸ਼ਸਤਰਾਂ ਦੇ ਵਿੱਚ ਤੂੰ ਵੇਖੇਂਗੀ ਨਾ, ਇਹਨਾਂ 5 ਸ਼ਸਤਰਾਂ ਦੇ ਵਿੱਚੋਂ ਕਲਗੀਆਂ ਵਾਲਾ ਦਿਸੇਗਾ। ਗੁਰੂ ਦੇ ਬਚਨ ਕਦੇ ਵੀ ਇੱਕ ਕਾਲ ਲਈ ਨਹੀਂ ਹੁੰਦੇ, ਇੱਕ ਸਮੇਂ ਲਈ ਨਹੀਂ ਹੁੰਦੇ। ਇਸ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨ ਹੈ। ਮਾਤਾ ਸਾਹਿਬ ਦੇਵਾਂ ਨੂੰ ਆਖਿਆ ਕਿ ਸਾਹਿਬ ਦੇਵਾਂ, ਜਦੋਂ ਵੀ ਨਿਤਨੇਮ ਕਰਕੇ ਤੂੰ ਆਪਣੇ ਇਹ 5 ਸ਼ਸਤਰਾਂ ਦੇ ਵਿੱਚ ਨਜ਼ਰ ਮਾਰੇਂਗੀ, ਇਹਨਾਂ ਸ਼ਸਤਰਾਂ ਦੇ ਵਿੱਚੋਂ ਤੈਨੂੰ ਗੁਰੂ ਗੋਬਿੰਦ ਸਿੰਘ ਦਿਸੇਗਾ। ਸਿੱਖਾ, ਜਦੋਂ ਤੂੰ ਨਿਤਨੇਮ ਕਰਕੇ ਨਾ ਕਿਤੇ ਆਪਣੇ ਸ੍ਰੀ ਸਾਹਿਬ ਦੀ ਸੇਵਾ ਕਰਦਾ ਹੋਵੇ, ਭਾਵਨਾ ਨਾਲ ਵੇਖੀ, ਇਸ ਸ੍ਰੀ ਸਾਹਿਬ ਵਿੱਚੋਂ ਤੈਨੂੰ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਦੀਦਾਰੀ ਹੋ ਸਕਦੇ ਨੇ। ਇਹ ਮੈਂ ਡਰ ਕੇ ਮਹਾਰਾਜ ਤੋਂ ਕਹਿ ਰਿਹਾ। The greatness of Guru Gobind Singh Ji Maharaj cannot be sung with one tongue. And Sache Padshah Ji's relationship with Shastra, when Mata Sahib Deva says, I cannot live without seeing you, Sri Guru Gobind Singh Sahib Ji Maharaj says, Sahib Deva, take these 5 weapons of mine. When you do your Nitnem, you do Simran, you do Ardas, and you look into these 5 Shastras, these 5 weapons, you will see Guru Gobind Singh Ji smiling back at you. Today, if you are a Sikh of the Guru, do your Nitnem, read Bani, and when you look at that Sri Sahib which is in your Gatra, by the grace of Guru Gobind Singh, if you are blessed by his grace, then with his blessings you will see him looking back at you. ਇਸੇ ਕਰਕੇ ਕਿਰਪਾਨ ਦਾ ਇੱਕ ਨਾਂ ਹੈ ਸ੍ਰੀ ਸਾਹਿਬ। ਤੇ ਸ੍ਰੀ ਸਾਹਿਬ ਜਿਹੜਾ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹਨਾਂ ਦੇ ਕਵੀ ਕਹਿੰਦੇ ਹੁੰਦੇ ਸੀ। ਵਾਹਿਗੁਰੂ ਜੀ, ਅਸੀਂ ਹੁਣ ਪੜ੍ਹਨਾ ਛੱਡ ਦਿੱਤਾ ਪੰਥ 'ਚ। ਜਿਨ੍ਹਾਂ ਕਵੀਆਂ ਨੇ ਆਪਣੀਆਂ ਕਲਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਕੁਰਬਾਨ ਕਰ ਦਿੱਤੀਆਂ, ਉਹਨਾਂ ਦੀ ਲੇਖਣੀ ਨੂੰ ਅਸੀਂ ਇਹ ਵਾਧੂ ਸਮਝ ਕੇ ਜਾਂ ਬੇਲੋੜਾ ਸਮਝ ਕੇ ਛੱਡੀ ਜਾਂਦੇ ਹਾਂ। ਨਹੀਂ, ਸ੍ਰੀ ਸਾਹਿਬ ਵਾਜ਼ ਅ ਨੇਮ ਫॉर ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਸਾਹਿਬ, ਸਿੱਖਾ, ਮੈਂ ਤੇਰੇ ਗਾਤਰੇ 'ਚ ਸ੍ਰੀ ਸਾਹਿਬ ਪਾਤੇ ਆ, ਤੇਰੇ ਤੋਂ ਮੈਂ ਦੂਰ ਨਹੀਂ। ਆਈ ਐਮ ਨੈਵਰ ਫਾਰ ਫਰਮ ਯੂ। ਇੱਕ ਕਵੀ ਲਿਖਦਾ ਗੁਰੂ ਗੋਬਿੰਦ ਸਿੰਘ ਬਾਰੇ, ਕਹਿੰਦਾ, ਚਾਦਰ ਮੈਲੀ ਸਾਬਣ ਥੋੜਾ ਜਦ ਦੇਖਾਂ ਤਦ ਰੋਵਾਂ, ਬਹੁਤੇ ਦਾਗ ਲੱਗੇ ਤਨ ਮੇਰੇ, ਮੈਂ ਕਿਹੜਾ ਕਿਹੜਾ ਧੋਵਾਂ, ਦਾਗਾਂ ਦੀ ਕੋਈ ਕੀਮਤ ਨਹੀਂ, ਮੈਂ ਕਿਉਂ ਕਰ ਹੱਛੀ ਹੋਵਾਂ, ਸ੍ਰੀ ਸਾਹਿਬ ਮੈਨੂੰ ਦਰਸ਼ਨ ਦੇਵੋ, ਮੈਂ ਸੱਚੇ ਸਾਬਣ ਧੋਵਾਂ। ਜਿਹੜਾ ਨਾਮ ਗੁਰੂ ਗੋਬਿੰਦ ਸਿੰਘ ਜੀ ਲਈ ਵਰਤਿਆ ਜਾਂਦਾ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਸਿੱਖਾ, ਸ੍ਰੀ ਸਾਹਿਬ ਹੁਣ ਸਦਾ ਤੇਰੇ ਗਾਤਰੇ ਵਿੱਚ ਸੁਭਾਇਮਾਨ ਹੋਵੇਗੀ। ਆਈ ਵਿਲ ਆਲਵੇਜ਼ ਬੀ ਵਿਦ ਯੂ ਇਨ ਦ ਫਾਰਮ ਆਫ ਦ ਕਿਰਪਾਨ। ਮੈਂ ਬੇਨਤੀ ਕਰਾਂ, ਕਿਰਪਾਨਾਂ ਲੋਹੇ ਦੇ ਟੁਕੜੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਜਿਗਰ ਦੇ ਟੁਕੜੇ ਨੇ, ਜਿਹੜੇ ਅਸੀਂ ਆਪਣੇ ਗਾਤਰਿਆਂ ਸਜਾਈਆਂ ਨੇ। Kirpans are not pieces of metal that we carry around in our necks. Kirpans are part of the heart of Guru Gobind Singh Sahib Ji Maharaj. He dwells amongst us through these nishaniyan. ਪਿਆਰੇ ਦੀ ਨਿਸ਼ਾਨੀ ਵਿੱਚ ਪਿਆਰਾ ਆਪ ਬੈਠਾ ਹੁੰਦਾ ਹੈ। ਗੁਰਮੁਖ ਪਿਆਰਿਓ, ਇਹ ਕਕਾਰ, ਇਹ ਬੰਧਨ ਨਹੀਂ। ਇਹ ਕਕਾਰ ਤਾਂ ਮੇਰੇ ਪਿਆਰੇ ਦੀਆਂ ਪ੍ਰੇਮ ਦੀਆਂ ਨਿਸ਼ਾਨੀਆਂ ਨੇ। Your kakar, these 5 Ks, sometimes they, oh, the 5 Ks, they are a burden. No. If you are in love with someone,
their gifts, the yad, the simran, the meditation of that person resides in their gifts. Guru Gobind Singh Ji resides in the kripaan that you wear in your neck. He resides in the kada upon your hand. He resides in the kanga which goes over your case every day. In each strand upon your head, Guru Gobind Singh Saheb Ji Maharaj is there. Rom rom mein basai murar. ਖੈਰ ਮੈਂ ਬੇਨਤੀ ਕਰਾਂ ਜੋ ਕੱਲ੍ਹ ਦਾ ਪ੍ਰਸੰਗ ਮੈਂ ਥੋੜ੍ਹਾ ਜਿਹਾ ਇਹ ਸ਼ਸਤਰਾਂ ਬਾਰੇ ਕਿਉਂਕਿ ਬਹੁਤ ਵਜ਼ਦ ਵਿੱਚ ਆ ਕੇ ਭਾਈ ਸਾਹਿਬ ਕੀਰਤਨ ਕਰ ਰਹੇ ਸੀ, ਮੇਰੇ ਕੋਲੋਂ ਵੀ ਰਿਹਾ ਨਹੀਂ ਗਿਆ। ਮੈਂ ਕਿਹਾ ਕਿ ਸੰਗਤ ਦੇ ਨਾਲ ਜ਼ਰੂਰੀ ਇਹ ਬੇਨਤੀਆਂ ਕਰਨੀਆਂ ਨੇ। ਕਲਗੀਧਰ ਦੀ ਕਿਰਪਾਨ, ਕਲਗੀਧਰ ਦੇ ਖੰਡੇ ਵਿੱਚੋਂ ਸਦਾ ਦਾ ਜੀਵਨ ਮਿਲਦਾ। ਇਸ ਕਰਕੇ ਮਹਾਰਾਜ ਨੇ ਆਖਿਆ ਯਹ ਹੈ ਹਮਾਰੇ ਪੀਰ। From the sword of Guru Gobind Singh, it does not take life, it gives life. It does not imprison, it liberates. The sword of Guru Gobind Singh was there to cut the noose of slavery from our necks, to make us from नीचन जातन के हम बारक तोहे करना कर कैसे निवाजे, जिनकी जात पात कुल माही सरदारी ना पे कदाही, इन्हीं को सरदार बनाऊं तबे गोबिंद सिंह ਨਾਮ ਕਹਾਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਮੰਦਰਾਂ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ, ਜਿਨ੍ਹਾਂ ਨੂੰ ਨੀਵੀਂ ਜ਼ਾਤ ਵਾਲੇ ਕਹਿ ਕਹਿ ਕੇ ਦੁਲਕਾਰਿਆ ਗਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਜਦੋਂ 5 ਬੂੰਦਾਂ ਅੰਮ੍ਰਿਤ ਦੀਆਂ ਉਹਨਾਂ ਦੇ ਮੁਖ ਵਿੱਚ ਪੈ ਜਾਣਗੀਆਂ, ਸਾਰੀ ਦੁਨੀਆ ਰਹਿੰਦੀ ਇਤਿਹਾਸ ਵਾਸਤੇ ਉਹਨਾਂ ਨੂੰ ਸਰਦਾਰ ਜੀ ਕਹਿ ਕੇ ਦੁਨੀਆ ਪੁਕਾਰੇਗੀ। ਗੁਰੂ ਗੋਬਿੰਦ ਸਿੰਘ ਦੇ 5 ਬੂੰਦਾਂ ਅੰਮ੍ਰਿਤ ਦੀਆਂ ਕਿਤੇ ਆਪਾਂ ਪ੍ਰਵਾਨ ਕਰੀਏ। ਮੈਂ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸ਼੍ਰੀ ਦਸ਼ਮੇਸ਼ ਸਕੂਲ ਵਿੱਚ ਬੋਲ ਕੇ ਆਇਆ ਅਤੇ ਮੈਂ ਉੱਥੇ ਇੱਕ ਉਦਾਹਰਨ ਦਿੱਤੀ ਸੀ, ਉਹ ਵੀ ਮੈਂ ਆਪ ਜੀ ਨਾਲ ਅਰਜ਼ ਕਰਾਂ ਕਿਉਂਕਿ ਸਕੱਤਰ ਸਾਹਿਬ ਨੇ ਤਾਂ ਅਨਾਊਂਸ ਕੀਤਾ ਨਾ ਕਿ ਸਮਾਂ ਆਪਣਾ ਹੀ ਹੈ। ਅਤੇ ਮੈਂ ਬੇਨਤੀ ਕਰਾਂ ਤੁਸੀਂ ਸੋਚਦੇ ਹੋਗੇ ਬਾਬਾ ਦਾ ਵਿਹਲਾ ਹੈ, ਬਾਬਾ ਵਿਹਲਾ ਕੋਈ ਨਹੀਂ, ਬਾਬੇ ਨੇ ਚੜ੍ਹਨਾ ਜਹਾਜ਼ 'ਤੇ ਅੱਜ ਰਾਤ ਨੂੰ, ਅਤੇ ਇਸ ਕਰਕੇ ਬਾਬੇ ਨੂੰ ਵੀ ਘੜੀ ਦਿਸਦੀ ਹੋਈ ਹੈ ਅਤੇ ਇੱਕ ਘੜੀ ਤੁਹਾਡੀ ਹੈ, ਇੱਕ ਉਹ ਹੈ। ਦੇਖੋ ਪ੍ਰਚਾਰਕਾਂ ਵਾਸਤੇ ਘੜੀਆਂ ਵੀ ਬਹੁਤ ਨੇ। ਜੇ ਪ੍ਰਚਾਰਕ ਉੱਤੇ ਦੇਖੇ ਤੇ ਉਹ ਇੱਕ ਓਂਕਾਰ ਦੇ ਥੱਲੇ ਘੜੀ ਆ, ਜੇ ਕਿਤੇ ਮੇਰੀ ਖੱਬੇ ਨਿਗਾਹ ਚੱਲ ਜਾਏ ਤੇ ਉਹ ਘੜੀ ਹੈ, ਜੇ ਕਿਤੇ ਬਾਈ ਚਾਂਸ ਮੈਂ ਇੱਧਰ ਵੇਖਾਂ ਤੇ ਉਹ ਵੀ ਘੜੀ ਮੇਰੇ ਵਾਸਤੇ ਹੈ, ਤੇ ਜੇ ਕਿਤੇ ਮੈਂ ਪਿੱਛੇ ਨੂੰ ਹੀ ਕਰ ਲਾ ਨਾ ਮੁੱਖ ਇੱਕ ਉਹ ਵੀ ਲਾ ਲੇ ਵੀ ਕਿਤੇ ਰਹਿ ਨਾ ਜਾਵੇ ਤੇ ਮੇਰੇ ਖਿਆਲ ਕਿਤੇ ਹੋਰ ਨਾ ਕਿਤੇ ਕੋਈ ਛੁਪੀ ਹੋਵੇ, ਤੇ ਉਹਦੇ ਨਾਲ ਨਾਲ ਮੈਂ ਇੱਕ ਆਪਣੀ ਆਹ ਵੀ ਘੜੀ ਰੱਖੀ ਆ ਬਈ ਚਲੋ ਇਹ ਤਾਂ ਗੁਰਦੁਆਰੇ ਵਾਲੇ ਗੁਰਮੁਖ ਪਿਆਰਿਆਂ ਨੇ ਲਾਈਆਂ ਨੇ ਅਤੇ ਲਾਉਣੀਆਂ ਚਾਹੀਦੀਆਂ ਵੀ ਨੇ, ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਅਤੇ ਤੂੰ ਵੀ ਸੁੱਖਾ ਸਿਆਂ ਆਪਣੀ ਘੜੀ ਲਾ ਲਾ ਵੀ ਇਹ ਘੜੀ ਮੈਨੂੰ ਵੀ ਦਿਸਦੀ ਪਈ ਹੈ, ਵੀ ਸੰਗਤ ਨੂੰ ਵਿਸ਼ਵਾਸ ਹੋ ਗਿਆ। ਮੈਂ ਆਪ ਜੀ ਤੋਂ ਹੱਥ ਜੋੜ ਕੇ ਇਹ ਮੰਗਾਂਗਾ, ਤੁਸੀਂ ਆਇਓ ਪਿਆਰ ਵਾਲਿਓ, ਕਿਰਪਾ ਕਰਿਓ, ਇਕਾਗਰਤਾ ਰੱਖਿਓ। ਮੈਂ ਆਪਣੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਕੁਝ ਨਹੀਂ ਆਉਂਦਾ, ਬਸ ਜੋ ਸੰਥਿਆ ਮੈਂ ਮਹਾਂਪੁਰਸ਼ਾਂ ਤੋਂ ਗੁਰਸਿੱਖਾਂ ਦੇ ਚਰਨਾਂ ਤੋਂ ਜੋ ਮੈਨੂੰ ਪ੍ਰਾਪਤ ਹੋਇਆ ਮੈਂ ਤੁਹਾਡੇ ਸਾਹਮਣੇ ਰੱਖਦਾ। ਖੈਰ ਕਹਿੰਦੇ ਨੇ ਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਇੱਕ ਸ਼ਬਦ ਗੁਰੂ ਨਾਨਕ ਸਾਹਿਬ ਦਾ ਆਉਂਦਾ ਆ, ਰੇ ਮਨ ਕਿਉਂ ਛੂਟੇ ਬਿਨ ਪਿਆਰ। Oh my mind, how will you be liberated without love? ਤੇ ਪਿਆਰ ਦੇ ਅਰਥ ਬਾਬਾ ਅਤਰ ਸਿੰਘ ਜੀ ਵਰਗੇ ਕਿਸੇ ਨੇ ਨਹੀਂ ਕੀਤੇ। ਬਾਬਾ ਅਤਰ ਸਿੰਘ ਜੀ ਕਹਿੰਦੇ ਪਿਆਰ ਦੇ ਅਰਥ ਨੇ ਜਿੱਥੇ ਮੈਂ ਪਰੇ ਹੋ ਜਾਏ। ਤੇ ਜਦੋਂ ਤਲਵਾਰ ਵਿੱਚੋਂ ਵੀ ਜ਼ਿੰਦਗੀ ਦਿਸਦੀ ਆ ਨਾ, ਉਹਦਾ ਮਤਲਬ ਇਹ ਆ ਕਿ ਮੈਂ ਪਰੇ ਹੋ ਗਈ। ਜਿਨ੍ਹਾਂ ਦੀ ਮੈਂ ਪਰੇ ਹੋ ਗਈ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਇਹ ਮੇਰੇ ਪਿਆਰੇ ਨੇ। ਗੁਰੂ ਗੋਬਿੰਦ ਸਿੰਘ ਦਾ ਪਿਆਰਾ ਬਣਨਾ ਬੜਾ ਔਖਾ ਜੇ। ਜਦੋਂ ਮੈਂ ਖਤਮ ਹੋ ਜਾਂਦੀ ਉਦੋਂ ਗੁਰੂ ਗੋਬਿੰਦ ਸਿੰਘ ਦਾ ਪਿਆਰ ਮਿਲ ਜਾਂਦਾ। ਜਿਵੇਂ ਇੱਕ ਡਾਕਟਰ ਚੀਰ ਫਾੜ ਕਰਦਾ ਹੈ ਨਾ, ਮੈਂ ਅੱਜ ਬੱਚਿਆਂ ਨੂੰ ਆਖਿਆ ਸੀ, ਉਹਨਾਂ ਨੂੰ ਪਤਾ ਸੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਦੀ ਤਲਵਾਰ ਚੱਲੇਗੀ ਮੇਰੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਭ ਖਤਮ ਹੋ ਜਾਣਾ ਅਤੇ ਮੇਰੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਨੇ ਬਹਿ ਜਾਣਾ। ਇਹ ਪੰਜਾਂ ਪਿਆਰਿਆਂ ਨੂੰ ਪਤਾ ਸੀ। Just like when you go for an operation, when the doctor cuts you up, you know that he is going to heal you inside. When the Panj Pyare saw the sword of Guru Gobind Singh Ji Maharaj, they had the faith, they had the confidence, they had the determination that Guru Gobind Singh Ji's sword will cut off our ego, it will take out our desire, it will take out our anger, it will take out our greed. And when Guru Gobind Singh Ji Maharaj does one strike of the sword, he will come and reside in me forever and forever. ਮੈਂ ਖਤਮ ਹੋ ਗਈ। ਇਹਨੂੰ ਕਹਿੰਦੇ ਨੇ ਪਿਆਰ। ਰੇ ਮਨ ਕਿਉਂ ਛੂਟੇ ਬਿਨ ਪਿਆਰ। ਫਿਰ ਗੁਰੂ ਨਾਨਕ ਸਾਹਿਬ ਜੀ ਇੱਕ ਉਦਾਹਰਨ ਦਿੰਦੇ ਨੇ, ਕਹਿੰਦੇ ਰੇ ਮਨ ਐਸੀ ਹਰ ਸਿਉ ਪ੍ਰੀਤ ਕਾਰ ਜੈਸੀ ਜਲ ਦੁੱਧ ਹੋਏ ਆਵਟਣ ਆਪੇ ਖਪੈ ਦੁੱਧ ਕਉ ਖਪਣ ਨਾ ਦੇ। Guru Nanak Sahib Ji says, if you want to love God, then learn love from water and milk. Now what does that mean, learn love from water and milk? ਮੈਂ ਬੇਨਤੀ ਕਰਾਂ ਪ੍ਰੇਮ ਦੀ ਖੇਡ
ਦੁੱਧ ਤੇ ਪਾਣੀ ਵਿੱਚੋਂ ਕਿਵੇਂ ਮਿਲਦੀ ਆ। ਜਦੋਂ ਇਹ ਆਪ ਵਿਚਾਰ ਕਰਿਓ, ਜਦੋਂ ਪਾਣੀ ਤੇ ਦੁੱਧ ਨੂੰ ਮਿਲਾਇਆ ਜਾਂਦਾ ਨਾ, ਤੇ ਦੁੱਧ 3 ਚੀਜ਼ਾਂ ਪਾਣੀ ਨੂੰ ਬਖਸ਼ਦਾ। 3 ਚੀਜ਼ਾਂ ਇਹ ਆਪਣੇ ਮਨ 'ਚ ਹੀ ਰੱਖਿਓ। ਜਦੋਂ ਇਹਨਾਂ ਨੂੰ ਮਿਲਾਇਆ ਜਾਂਦਾ, ਤੁਸੀਂ ਸਿਆਣੇ ਬੈਠੇ ਹੋ, ਜਦੋਂ ਦੁੱਧ ਉਬਾਲਣਾ ਹੋਵੇ ਥੋੜ੍ਹਾ ਪਾਣੀ ਵਿੱਚ ਪਾ ਲੈਂਦੇ ਆ, ਦੁੱਧ ਥੱਲੇ ਨਹੀਂ ਲੱਗੇਗਾ। ਗੁਰਮੁਖ ਪਿਆਰਿਓ, ਦੁੱਧ ਤੇ ਪਾਣੀ ਦੋਨੋਂ ਉਬਲਣ ਲੱਗੇ ਤੇ ਮੇਰੇ ਵਰਗਾ ਆ ਗਿਆ, ਖੜ ਗਿਆ, ਭਾਵ ਉੱਠਣ ਲੱਗੀ, ਤੇ ਅਸੀਂ ਆਖਿਆ ਉਹ ਪਾਣੀ ਤੂੰ ਬੇਵਫਾ ਨਿਕਲਿਆ। ਗੁਰੂ ਨਾਨਕ ਸਾਹਿਬ ਜੀ ਤਾਂ ਕਹਿੰਦੇ ਨੇ ਕਿ ਤੇਰਾ ਪਿਆਰ ਹੀ ਬੜਾ ਦੁੱਧ ਵਾਸਤੇ, ਪਰ ਦੇਖ ਦੁੱਧ ਦੇ ਥੱਲੇ ਅੱਗ ਬਲ ਗਈ ਆ, ਤੂੰ ਭਾਵ ਕਰਕੇ ਇਹਨੂੰ ਛੱਡਦਾ ਜਾ ਰਿਹਾ। ਪਾਣੀ ਕਹਿੰਦਾ ਨਹੀਂ ਹੋ ਸੱਜਣਾ, ਮੈਂ ਦੁੱਧ ਨੂੰ ਛੱਡ ਨਹੀਂ ਰਿਹਾ। ਮੇਰੇ ਪਿਆਰੇ ਨੂੰ ਆਂਚ ਆਉਣ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਕੁਰਬਾਨ ਕਰ ਰਿਹਾ। ਜਿਸ ਪਿਆਰੇ ਸਿਉ ਨਿਉ ਤਿਸ ਆਗੈ। ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਪਿਆਰਾ ਸੀ, ਉਹੀ ਗੁਰੂ ਗੋਬਿੰਦ ਸਿੰਘ ਦੇ ਪਿਆਰੇ ਬਣੇ। 80,000 ਦੇ ਇਕੱਠ ਵਿੱਚੋਂ 5 ਨੂੰ ਗੁਰੂ ਗੋਬਿੰਦ ਸਿੰਘ ਪਿਆਰੇ ਸਨ। ਹੁੰਦੇ ਕਰੋੜਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜੇ ਮੇਰੇ ਨਾਲ ਪਿਆਰ ਹੈ ਨਾ ਸੱਜਣਾ, ਫਿਰ ਸਦਾ ਵਾਸਤੇ ਤੁਸੀਂ ਵੀ ਮੇਰੇ ਪਿਆਰੇ ਕਰਕੇ ਜਾਣੇ ਜਾਓਗੇ। ਖੈਰ ਮੈਂ ਬੇਨਤੀ ਕਰਾਂ, ਕਹਿੰਦੇ ਨੇ ਕਿ ਉਸ ਵੇਲੇ ਪਾਣੀ ਕਹਿੰਦਾ ਆ ਵੀ ਮੈਂ ਆਪਣੇ ਆਪ ਨੂੰ ਕੁਰਬਾਨ ਕਰਦਾ। ਤੇ ਜੇ ਪਾਣੀ ਨੂੰ ਪੁੱਛੀਏ ਪਾਣੀ ਤੈਨੂੰ ਮਿਲਿਆ ਕੀ ਹੈ, ਪਾਣੀ ਪਤਾ ਕੀ ਕਹਿੰਦਾ? 3 ਚੀਜ਼ਾਂ ਕਿਹੜੀਆਂ ਮਿਲੀਆਂ ਨੇ? ਪਾਣੀ ਕਹਿੰਦਾ ਮੇਰਾ ਆਪਣਾ ਰੰਗ ਕੋਈ ਨਹੀਂ ਸੀ। ਸੱਚੀ ਗੱਲ ਹੈ, ਮੈਨੂੰ ਦੁੱਧ ਨੇ ਆਪਣਾ ਰੰਗ ਦੇ ਦਿੱਤਾ। ਪਾਣੀ ਕਹਿੰਦਾ ਮੇਰੇ ਅੰਦਰ ਰਸ ਕੋਈ ਨਹੀਂ ਸੀ, ਮੇਰੇ ਅੰਦਰ ਸਵਾਦ ਕੋਈ ਨਹੀਂ ਸੀ। ਦੁੱਧ ਇਤਨਾ ਪਿਆਰ ਨਾਲ ਭਰਿਆ ਆ, ਦੁੱਧ ਨੇ ਮੈਨੂੰ ਆਪਣਾ ਸਵਾਦ ਦੇ ਦਿੱਤਾ, ਆਪਣਾ ਰਸ ਦੇ ਦਿੱਤਾ। ਤੇ ਪਾਣੀ ਕਹਿੰਦਾ ਮੇਰੀ ਕੋਈ ਕੀਮਤ ਨਹੀਂ ਸੀ। ਕਿਸੇ ਵੀ ਸਰੋਵਰ ਤੋਂ ਜਾ ਕੇ, ਕਿਸੇ ਵੀ ਇਹ ਦਰਿਆ ਤੋਂ ਜਾ ਕੇ ਮੈਨੂੰ ਮੂੰਹ ਨਾਲ ਕੋਈ ਵੀ ਲਾ ਸਕਦਾ ਸੀ, ਕੋਈ ਵੀ ਪੀ ਸਕਦਾ ਸੀ, ਪਰ ਜਦੋਂ ਦੁੱਧ ਨਾਲ ਮਿਲ ਗਿਆ ਤੇ ਮੇਰੇ ਬੇਕੀਮਤੀ ਦੀ ਵੀ ਕੋਈ ਕੀਮਤ ਪੈ ਗਈ। ਸਿੱਖਾ, ਗੁਰੂ ਗੋਬਿੰਦ ਸਿੰਘ ਨੇ ਵੀ ਤੈਨੂੰ 3 ਚੀਜ਼ਾਂ ਦਿੱਤੀਆਂ ਨੇ। ਆਹ ਗੁਰੂ ਗੋਬਿੰਦ ਸਿੰਘ ਦਾ ਰੰਗ ਜੇ, ਆਹ ਜਿਹੜੀਆਂ ਨਿਸ਼ਾਨੀਆਂ ਨੇ ਨਾ, ਇਹ ਗੁਰੂ ਗੋਬਿੰਦ ਸਿੰਘ ਦਾ ਰੰਗ ਹੈ। ਮੈਂ ਬੇਨਤੀ ਕਰਾਂ, ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਅੰਦਰ ਦਾ ਰਸ ਜੇ। ਇਹ ਪਤਾਸੇ ਤੇ ਪਾਣੀ ਨਹੀਂ, ਇਹ ਜੋ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਰਗ ਵਿੱਚੋਂ ਵਹਿ ਰਿਹਾ ਸੀ ਨਾ ਅੰਮ੍ਰਿਤ, ਗੁਰੂ ਗੋਬਿੰਦ ਸਿੰਘ ਨੇ ਆਖਿਆ ਉਹੀ ਅੰਮ੍ਰਿਤ ਮੈਂ ਬਾਟੇ 'ਚ ਪਾ ਕੇ ਸਿੱਖਾ ਤੇਰੇ ਮੂੰਹ ਨਾਲ ਲਾ ਦਿਆਂਗਾ। ਗੁਰੂ ਗੋਬਿੰਦ ਸਿੰਘ ਨੇ ਆਪਣਾ ਰੰਗ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਰਸ ਦਿੱਤਾ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਕੀਮਤ ਦੇ ਦਿੱਤੀ। ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਾਹੇ ਸ਼ਹਿਨਸ਼ਾਹ ਕਹਿੰਦੇ ਸੀ। ਜਿਹੜਾ ਖਾਲਸਾ ਉਹਦੇ ਰੰਗ ਵਿੱਚ ਰੰਗਿਆ ਗਿਆ, ਉਹਨੂੰ ਵੀ ਸ਼ਾਹੇ ਸ਼ਹਿਨਸ਼ਾਹ ਕਹਿ ਕੇ ਦੁਨੀਆ ਸਤਿਕਾਰਦੀ। ਦੁੱਧ and ਪਾਣੀ, I gave the example. Guru Nanak Sahib Ji says, love someone like water loves milk. Now, when you boil the two, the water starts rising up as steam. And if you ask the water, why are you leaving the milk now in times of hardship? The milk is boiling. Why are you going now? He says, no, I'm not going now. I'm sacrificing myself before the milk burns. And if you say, why are you sacrificing yourself? The water says the milk gave me 3 things. It gave me its color. I had no color. It gave me its taste. I had no taste. It gave me its value. I had no value. Guru Gobind Singh Ji gave you his own color. This is Guru Gobind Singh Ji's color. The kade upon your hands, they are Guru Gobind Singh Ji's color. Guru Gobind Singh Ji gave you his own taste. The amrit in the bata is not just water and sugar crystals. It is the taste of Guru Gobind Singh Ji. Guru Gobind Singh Ji gave you his own value. People call him Padshah and they call you Sardar. They call him the king, the emperor, and they call you a king as well. ਖੈਰ ਪਿਆਰਿਓ, ਇਹ ਬਖਸ਼ਿਸ਼ਾਂ ਨੇ ਖੰਡੇ ਬਾਟੇ ਦੇ ਅੰਮ੍ਰਿਤ ਦੀਆਂ। ਕੱਲ੍ਹ ਦੇ ਦੀਵਾਨ ਵਿੱਚ ਈਪੋ ਵਿਖੇ ਮੈਂ ਬੇਨਤੀ ਕੀਤੀ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ, ਉਹਨਾਂ ਨੇ ਇਹ ਗੱਲ ਆਖੀ ਹੈ। ਅਸੀਂ ਪੜ੍ਹਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ 4 ਸਾਹਿਬਜ਼ਾਦੇ, ਮੈਂ ਥੋੜ੍ਹਾ ਜਿਹਾ ਰਿਪੀਟ ਕਰਦਾ ਜਾ ਰਿਹਾ, ਇਹ ਗੱਲ ਖਾਲਸਾ ਤੇਰੇ ਦਿਲ 'ਚ ਬਹਿ ਜਾਏ। ਸਾਰੀ ਦੁਨੀਆ ਕਹਿੰਦੀ ਆ, ਸਾਰੇ ਪ੍ਰਚਾਰਕ ਕਹਿੰਦੇ ਆ, ਸਾਰੇ ਗ੍ਰੰਥ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ 4 ਲਾਲ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛ ਕੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨਹੀਂ, ਮੇਰੇ 4 ਲਾਲ ਨਹੀਂ, ਮੇਰੇ 5 ਲਾਲ ਨੇ। ਕਦੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁੱਛਿਆ ਆਪ ਜੀ ਦੇ ਕਿੰਨੇ ਲਾਲ ਨੇ? ਪਤਾ ਮਹਾਰਾਜ ਕੀ ਕਹਿੰਦੇ? ਮਹਾਰਾਜ ਕਹਿੰਦੇ ਨੇ, ਸ੍ਰੀ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ, ਪ੍ਰੀਏ। ਪ੍ਰੀਏ ਦੇ ਅਰਥ ਨੇ ਮੇਰੇ ਪਿਆਰੇ। ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ ਨਾ, ਉਸੇ ਤਰ੍ਹਾਂ ਕਲਗੀਆਂ ਵਾਲੇ ਆਪਣੇ
ਲਾਲਾ ਨੂੰ ਆਪਣੇ ਸਾਹਿਬਜ਼ਾਦਿਆਂ ਨੂੰ ਪ੍ਰੇਮ ਤੇ ਪਿਆਰ ਕਰਦੇ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਮੇਰਾ ਅਜੀਤ ਮੈਨੂੰ ਬਹੁਤ ਪਿਆਰਾ ਸੀ, ਮੇਰਾ ਜੁਝਾਰ ਮੈਨੂੰ ਬੜਾ ਪਿਆਰਾ ਸੀ, ਮੇਰਾ ਜ਼ੋਰਾਵਰ ਬਹੁਤ ਪਿਆਰਾ ਸੀ, ਮੇਰਾ ਫਤਿਹ ਬਹੁਤ ਪਿਆਰਾ ਸੀ। ਤੇ ਅਖੀਰਲਾ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਵਰਤਦੇ, ਪ੍ਰੀਏ। ਮਹਾਰਾਜ ਕਹਿੰਦੇ ਇਹਨਾਂ ਵਰਗੇ ਪਿਆਰੇ ਤੇ ਹੋ ਹੀ ਨਹੀਂ ਸਕਦੇ। ਇਹੋ ਜਿਹੇ ਪਿਆਰੇ, ਇਹੋ ਜਿਹੇ ਪੁੱਤਰ ਜਿਹੜੇ ਇੱਕ ਵੀ ਕਦਮ ਮੇਰੇ ਹੁਕਮ ਤੋਂ ਬਿਨਾਂ ਨਹੀਂ ਲੈਂਦੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਫਿਰ ਆਖਿਆ ਕਲਗੀਧਰ ਨੂੰ, ਅਸੀਂ ਕਹੇ ਮਹਾਰਾਜ ਤੇ ਪੰਜਵੇਂ ਪੁੱਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਭਾਵੇਂ ਇਹ ਮੇਰੇ ਚਾਰ ਲਾਲ ਮੈਨੂੰ ਜਾਨ ਤੋਂ ਵੱਧ ਪਿਆਰੇ ਸਨ, ਬਹੁਤ ਪਿਆਰੇ ਸਨ, ਪਰ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਮੇਰਾ ਪੰਜਵਾਂ ਪੁੱਤਰ ਜਿਹੜਾ ਹੈ ਨਾ, ਉਹ ਮੈਨੂੰ ਇੰਨਾ ਪਿਆਰਾ ਹੈ ਕਿ ਮੈਂ ਉਸ ਪੰਜਵੇਂ ਪੁੱਤਰ ਦੇ ਸਿਰ ਤੋਂ 4 ਵਾਰ ਦਿੱਤੇ। ਖਾਲਸਾ, ਤੇਰੇ ਸਿਰ ਦੇ ਉੱਤੋਂ ਸਿਰੋਂ ਵਾਰ ਨੇ, ਕਿਸੇ ਹੋਰ ਚੀਜ਼ ਦੇ ਨਹੀਂ ਹੋਏ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੇ ਹੋਏ ਨੇ। ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਕਦੇ ਵੀ ਸ਼ੰਕਾ ਨਾ ਕਰ। ਸ਼ੰਕਾ ਉੱਠੇ ਤੇ ਕਦੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੇ ਖੂਨ ਨੂੰ ਯਾਦ ਕਰਕੇ ਤੇ ਆਪਣਾ ਸਿਰ ਝੁਕ ਜਾਣਾ ਚਾਹੀਦਾ ਹੈ ਉਸ ਬਾਪੂ ਤੇ, ਉਸ ਪਿਤਾ ਤੇ, ਜਿਸ ਦੀ ਬਲੌਲਤ ਅੱਜ ਅਸੀਂ ਆਪਣੇ ਘਰਾਂ 'ਚ ਬੈਠੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੇ ਸ੍ਰੀ ਅਜੀਤ ਸਿੰਘ, I had 4 sons which I loved, but Guru Gobind Singh Ji says I love my 5th child even more. Sache Padshah Ji Maharaj says for that 5th child I gave all 4 of my sons, Sri Ajit Singh, Jujhar Singh, Fateh Singh, Zoravar Singh, Priye, Pancham Khalsa, Satgur Pura, Jine Panth so Panth Pragtaye। ਮਹਾਰਾਜ ਕਹਿੰਦੇ ਆ ਜਿਹੜਾ ਪੰਜਵਾਂ ਪੁੱਤਰ ਬੈਠਾ ਨਾ ਆਪਾਂ ਸਾਰੇ, ਮਹਾਰਾਜ ਕਹਿੰਦੇ ਇਸ ਪੁੱਤਰ ਦੇ ਸਿਰ ਤੋਂ ਮੈਂ ਵਾਰ ਦਿੱਤੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂੰਹੇ ਤੋਂ ਕਿਆ ਹੁਆ ਇਹ ਜੀਵਤ ਕਈ ਹਜ਼ਾਰ। ਪਿਆਰਿਓ, ਕੱਲ੍ਹ ਦੇ ਦੀਵਾਨ ਵਿੱਚ, ਕਿਉਂਕਿ ਉੱਥੇ ਕਵੀਆਂ ਦੇ ਬਚਨਾਂ ਰਾਹੀਂ ਸਾਹਿਬਜ਼ਾਦਿਆਂ ਦੀ ਜਿਹੜੀ ਤਸਵੀਰ ਆ, ਮੈਂ ਕੱਲ੍ਹ ਬੇਨਤੀ ਕੀਤੀ ਸੀ, ਮੈਂ ਰਿਪੀਟ ਨਾ ਕਰਾਂ, ਥੋੜ੍ਹਾ ਜਿਹਾ ਕੱਲ੍ਹ ਦੇ ਦੀਵਾਨ ਵਿੱਚੋਂ ਆਪਾਂ ਲੈ ਕੇ ਲੜੀ ਤੁਰੀਏ। ਕਲਗੀਧਰ ਪਾਤਸ਼ਾਹ ਮਹਾਰਾਜ ਨਦੌਣ ਦਾ ਜੰਗ ਜਿੱਤ ਕੇ ਆਉਂਦੇ ਆ। ਜਦੋਂ ਸੱਚੇ ਪਾਤਸ਼ਾਹ ਜੀ ਆਉਂਦੇ ਨੇ ਨਾ, ਤੇ ਮੈਂ ਬੇਨਤੀ ਕਰਾਂ, ਉਹ ਜੰਗ ਲੰਬਾ ਚੌੜਾ ਨਹੀਂ, ਇੱਕ ਦਿਨ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਸੇ ਕਰਾਰੇ ਹੱਥ ਵਿਖਾਏ, ਗੁਰੂ ਕੇ ਲਾਲਾਂ ਸਿੰਘਾਂ ਨੇ ਐਸੇ ਤਕੜੇ ਹੱਥ ਵਿਖਾਏ। ਅਲਫ ਖਾਨ ਮੁਗਲ ਰਾਜ ਦਾ ਜਿਹੜਾ ਭੇਜਿਆ ਹੋਇਆ ਕਮਾਂਡਰ ਸੀ, ਜਰਨੈਲ ਸੀ, ਰਾਤੋਂ ਰਾਤ ਆਪਣੇ ਤੰਬੂ ਵਿੱਚੋਂ ਭੱਜ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਦੇ ਕਰਾਰੇ ਹੱਥਾਂ ਦੇ ਅੱਗੇ। ਮਹਾਰਾਜ wins the battle of Nadon, not in 2 days, not in 3 days, not in 4, in 1 day. Guru Gobind Singh Ji Maharaj sends the Mughal army running, and in the middle of the night, the general of the Mughal army, Alaf Khan, runs out of his tent, scared of Sache Padshah Guru Gobind Singh Sahib Ji Maharaj. ਪਿਆਰਿਓ, ਨਦੌਣ ਦਾ ਜੰਗ ਜਿੱਤ ਕੇ ਆਏ, ਜਦੋਂ ਮਹਾਰਾਜ ਆਉਂਦੇ ਨੇ ਨਾ, ਤਾਂ ਕਵੀ ਰਾਜ ਨੇ ਤੇ ਕਮਾਲ ਕੀਤੀ ਹੈ। ਕਹਿੰਦੇ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਘੋੜੇ ਤੇ ਜਾ ਰਹੇ ਆ। ਤੇ ਮੈਂ ਬੇਨਤੀ ਕਰਾਂ, ਇਤਿਹਾਸ ਸੁਣਨ ਵਾਲਿਓ, ਇਤਿਹਾਸ ਇਹ ਇੱਥੇ ਗੁਰਦੁਆਰਾ ਸਾਹਿਬ ਮਲੇਸ਼ੀਆ ਵਿੱਚ ਬੈਠ ਕੇ ਨਹੀਂ ਸੁਣਿਆ ਜਾਂਦਾ। ਇਤਿਹਾਸ ਤਾਂ ਉਦੋਂ ਸੁਣਿਆ ਜਾਂਦਾ ਆ ਜਦੋਂ ਆਪਾਂ ਆਪਣੀ ਸੁਰਤ ਨੂੰ ਉੱਥੇ ਲੈ ਚਲੀਏ। ਤੇ ਇਹ ਸੁਰਤ ਜਿਹੜੀ ਖਿੰਡਰੀ ਪੁੰਡਰੀ ਪਈ ਆ ਨਾ, ਇਸੇ ਸੁਰਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨਾਲ ਲਗਾਈਏ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸਿੱਖਾ, ਇਹੀ ਸੁਰਤ ਤੈਨੂੰ ਗੁਰਦੁਆਰੇ ਵਿੱਚੋਂ ਖਿੱਚ ਕੇ ਵਾਰ-ਵਾਰ ਆਪਣੇ ਘਰ ਲੈ ਕੇ ਜਾਂਦੀ ਆ। ਤੇ ਜੇ ਇਹੀ ਸੁਰਤ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨਾਲ ਲਗਾ ਲਈਏ, ਇਹੀ ਸੁਰਤ ਦਰਗਾਹ ਤੱਕ ਲੈ ਕੇ ਜਾਂਦੀ ਹੈ। ਖੇਡਾਂ ਸਾਰੀਆਂ ਸੁਰਤ ਦੀਆਂ ਨੇ। It is all a game of your inside. Sitting here today, your mind can drag you back home. Or if you connect your mind with the feet of Guru Gobind Singh, it can take you to Sachkhand, it can take you to Guru Gobind Singh Ji Maharaj. Take your minds back. ਆਪਾਂ ਇਤਿਹਾਸ ਦੀ ਕਥਾ ਸੁਣੀਏ ਪਿਆਰਿਓ, ਦਰਸ਼ਨ ਕਰੀਏ ਕਲਗੀਆਂ ਵਾਲੇ ਪਾਤਸ਼ਾਹ ਦੇ। ਸੱਚੇ ਪਾਤਸ਼ਾਹ ਜੀ ਘੋੜੇ ਉੱਤੇ ਸਵਾਰ ਨੇ। ਮਹਾਰਾਜ ਇਜ਼ ਲੀਡਿੰਗ ਦੇ ਫੌਜਾਂ ਦੇ ਆਰਮੀ। ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ ਨਾਲ ਰਣਜੀਤ ਨਗਾਰੇ ਉੱਤੇ ਦੂਰੀਆਂ ਚੋਭਾਂ ਵੱਜਦੀਆਂ ਪਈਆਂ ਨੇ। ਤੇ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜਦੋਂ ਰਣਜੀਤ ਨਗਾਰੇ ਨੂੰ ਲੈ ਕੇ ਆਪਣੀਆਂ ਫੌਜਾਂ ਨੂੰ ਲੈ ਕੇ ਪਰਤਦੇ ਨੇ, ਆਨੰਦਗੜ੍ਹ ਦੇ ਕਿਲੇ ਦੇ ਦਰਵਾਜ਼ੇ ਖੋਲ੍ਹੇ ਜਾਂਦੇ ਆ। ਜਦੋਂ ਦਰਵਾਜ਼ੇ ਖੋਲ੍ਹਦੀਆਂ ਸੰਗਤਾਂ, ਨਾਲ ਨਾਲ ਕਲਗੀਆਂ ਵਾਲੇ ਅੰਦਰ ਪ੍ਰਵੇਸ਼ ਹੁੰਦੇ ਆ। ਗੁਰੂ ਨਾਨਕ ਦੀ ਸੰਗਤ ਜਕਾਰੇ ਛੱਡਦੀ ਆ। ਗੁਰੂ ਨਾਨਕ ਦੀ ਸੰਗਤ ਫੁੱਲਾਂ ਦੀ ਵਰਖਾ ਕਰਦੀ ਆ। ਆਪਣੇ ਘਰਾਂ ਦੇ ਕੋਠਿਆਂ ਤੇ ਖੜੇ ਹੋ ਕੇ ਲੋਕੀ ਕਹਿੰਦੇ ਨੇ
ਕਿ ਦੇਖੋ ਪਿਆਰਿਓ ਭਾਗਾਂ ਵਾਲਿਓ ਚਮਕਾਰੇ ਪੈਂਦੇ ਚੱਕਰਾਂ ਦੇ ਗੁਰੂ ਗੋਬਿੰਦ ਸਿੰਘ ਜੀ ਆਏ। ਦੁਨੀਆ ਦੇ ਲੋਕ ਖੜੇ ਹੋ ਕੇ ਤੱਕਦੇ ਨੇ ਕਲਗੀਧਰ ਪਾਤਸ਼ਾਹ ਜੀ ਦਾ ਕਮਾਲ। ਇਮੈਜਿਨ that scene. Your history is not a Bollywood or a Hollywood movie. Your history happened. And it happened to your ancestors, to your blood. Take your minds back to that time. Guru Gobind Singh Ji Maharaj has won the Battle of Nadaun. He is riding back at the front of his army. And alongside him is all the Khalsa army. The Ranjit Nagara is being played. Maharaji enters into the fortress of Anandgarh. People are throwing flowers from the tops of the houses. Kalgitar Padshah Maharaj ਵਾਸਤੇ ਨਾ ਬੀਬੀਆਂ ਨੇ ਘਰਾਂ ਦੇ ਵਿੱਚ ਫੁੱਲਾਂ ਦੇ ਹਾਰ ਗੁੰਦ ਕੇ ਰੱਖੇ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ ਨਾ ਆਪੋ ਆਪਣੇ ਫੁੱਲਾਂ ਦੇ ਹਾਰ ਲੈ ਕੇ ਖੜੇ ਨੇ ਤੇ ਕਲਗੀਧਰ ਪਾਤਸ਼ਾਹ ਪ੍ਰੇਮ ਦੇ ਵਸ ਹੋ ਕੇ ਨਾ ਘੋੜੇ ਦੇ ਉੱਤੇ ਚੜ੍ਹਿਆ ਆਪਣਾ ਸੀਸ ਨਿਵਾ ਕੇ ਤੇ ਫੁੱਲਾਂ ਦੇ ਹਾਰ ਗਲਾਂ 'ਚ ਪਵਾ ਰਹੇ ਨੇ। ਤੇ ਜਦੋਂ ਗਲਾਂ 'ਚ ਫੁੱਲਾਂ ਦੇ ਹਾਰ ਪਵਾ ਰਹੇ ਨੇ ਨਾ ਮਹਾਰਾਜ ਇੱਕ ਇੱਕ ਸਿੱਖ ਨੂੰ ਪੁੱਛਦੇ, ਸਿੱਖਾ ਕੀ ਹਾਲ ਹੈ ਤੇਰਾ? ਮੈਂ ਬੇਨਤੀ ਕਰਾਂ ਜਿਸ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਨੇ ਹਾਲ ਪੁੱਛ ਲਿਆ ਉਸ ਸਿੱਖ ਦੇ ਅੰਦਰ ਦੁੱਖ ਰਹਿ ਕੀ ਗਏ। ਜਿਸ ਸਿੱਖ ਦੇ ਨੇਤਰਾਂ ਵਿੱਚ ਗੁਰੂ ਗੋਬਿੰਦ ਸਿੰਘ ਨੇ ਨੇਤਰ ਪਾਏ ਉਹ ਸਿੱਖ ਤੇ ਨਾਨਕ ਨਦਰੀ ਨਦਰ ਨੇ ਹਾਲ। Imagine Guru Gobind Singh Maharaj. The women have made flower garlands. Guru Gobind Singh Maharaj bends down his neck. Riding on top of the horse, Maharaj bends down. And even little children come and put flower garlands around the neck of Guru Gobind Singh Saheb Jee Maharaj. Kalgitar Padshah ਆਪਣੇ ਮਹਿਲਾਂ 'ਚ ਜਾਂਦੇ ਨੇ। ਕਲਗੀਧਰ ਪਾਤਸ਼ਾਹ ਮਹਾਰਾਜ ਕੁਝ ਦਿਨਾਂ ਬਾਅਦ ਨਾ ਪਲੰਗ 'ਤੇ ਬੈਠੇ ਨੇ ਤੇ ਜਦੋਂ ਪਲੰਗ 'ਤੇ ਬੈਠੇ ਨੇ ਇਹੋ ਜਿਹਾ ਸਮਾਂ ਆਇਆ ਮਹਾਰਾਜ ਦੇ ਕੋਲ ਕੋਈ ਸਿੱਖ ਨਹੀਂ ਸੀ। One time after winning the battle, Maharaj was sitting there completely alone. Nobody was there. ਕਦੇ ਕਦੇ ਇੱਦਾਂ ਦਾ ਸਮਾਂ ਮਿਲਦਾ ਹੈ। ਸਤਿਕਾਰਯੋਗ ਮਾਤਾ ਜੀਤੋ ਜੀ ਉਹਨਾਂ ਨੇ ਦੇਖਿਆ ਕਿ ਬਾਜਾਂ ਵਾਲੇ ਸਾਈਂ ਉਹਨਾਂ ਦੇ ਆਲੇ ਦੁਆਲੇ ਕੋਈ ਨਹੀਂ ਬੈਠਾ। ਮਾਤਾ ਜੀਤੋ ਜੀ ਆਏ, ਉਹਨਾਂ ਨੇ ਹੱਥ ਜੋੜੇ, ਕੰਬਦੇ ਹੋਏ ਹੱਥਾਂ ਨਾਲ ਹੱਥ ਜੋੜੇ। ਮਹਾਰਾਜ ਦੇ ਚਿਹਰੇ ਵੱਲ ਤਾਂ ਉਹ ਤੱਕਦੇ ਨਹੀਂ ਨਾ ਸਨ। ਮਾਤਾ ਜੀਤੋ ਜੀ ਨੇ ਕਦੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੇ ਵਿੱਚੋਂ ਆਪਣੇ ਨੇਤਰ ਉੱਚੇ ਨਹੀਂ ਸੀ ਚੁੱਕੇ। ਹਰ ਵੇਲੇ ਮਹਾਰਾਜ ਦੇ ਚਰਨਾਂ ਕਮਲਾਂ ਦਾ ਧਿਆਨ। ਮਾਤਾ ਜੀ ਨੇ ਆਪਣੇ ਅੰਗੂਠੇ ਦੇ ਨਾਲ ਨਾ ਧਰਤੀ ਖੋਦਣੀ ਸ਼ੁਰੂ ਕਰ ਦਿੱਤੀ। ਮਾਤਾ ਜੀਤੋ ਜੀ stands there in front of Guru Gobind Singh Ji with her hands folded and with her toes she starts putting the dust this way and that, just like you do when you're feeling anxious. You take your toe of your foot and you take the dust like this. Sometimes you push it this way, sometimes you push it that way. Guru Gobind Singh Ji ਨੇ ਆਖਿਆ, ਜੀਤੋ ਰਾਣੀ ਕੀ ਹਾਲ ਹੈ ਘਰ ਦਾ? ਨਦਾਉਣ ਦੇ ਯੁੱਧ ਤੋਂ ਬਾਅਦ ਬਚਨ ਨਹੀਂ ਸੀ ਹੋਏ। ਮਹਾਰਾਜ ਕਹਿੰਦੇ, ਜੀਤੋ ਰਾਣੀ ਇਹ ਕੀ ਹਾਲ ਹੈ ਘਰ ਦਾ? ਜੀਤੋ ਲੱਗਦਾ ਤੂੰ ਕੁਝ ਕਹਿਣਾ ਚਾਹੁੰਦੀ ਹੈ। ਮਾਤਾ ਜੀਤੋ ਜੀ ਨੇ ਨਾ ਕੁਝ ਨਹੀਂ ਕਿਹਾ। ਮਹਾਰਾਜ ਦੇ ਚਰਨਾਂ 'ਤੇ ਇੱਕਦਮ ਝੁਕ ਗਏ। ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਸਿਰ ਰੱਖਿਆ। ਕਹਿੰਦੇ, ਬਾਜਾਂ ਵਾਲਿਆ, ਦਿਲਾਂ ਦੀਆਂ ਤੂੰ ਜਾਣਨ ਵਾਲਾ, ਮੈਂ ਕੌਣ ਹੈ ਤੈਨੂੰ ਆਪਣੇ ਅੰਦਰ ਦਾ ਹਾਲ ਸੁਣਾਉਣ ਵਾਲੀ। ਕਦੇ ਇਹ ਅਕੀਦਾ ਰੱਖਿਆ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ। ਪਿਆਰਿਓ, ਗੁਰੂ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਅਤੇ ਗੁਰੂ ਤੋਂ ਪਰਦੇ ਵੀ ਰੱਖਦੇ ਹਾਂ। ਇਹ ਸਿੱਖੀ ਨਹੀਂ ਹੈ। ਅਰਦਾਸ ਕਰਨ ਵਾਲਿਆ ਯਾਦ ਰੱਖੀ, ਉਹ ਸਭ ਕੁਝ ਵੇਖਦਾ ਹੈ। ਜੀਤੋ ਜੀ stands there. Maharaj says, Jito, and this is a side of Guru Gobind Singh. ਮੈਂ ਬੇਨਤੀ ਕਰਾਂ, ਇਹ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ। ਮੂਵੀਆਂ ਦੇਖੋ, ਲੱਖਾਂ ਬਣਾਓ ਜੋ ਵੀ ਆ ਸਾਹਿਬਜ਼ਾਦਿਆਂ ਬਾਰੇ, ਹੋਰ ਜੋ ਵੀ ਆ, ਪਰ ਮੈਂ ਵਿਰੋਧ ਨਹੀਂ ਕਰਦਾ। ਪਰ ਮੈਂ ਇਹ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਗੱਲ ਸਾਡੇ ਇਤਿਹਾਸਕ ਗ੍ਰੰਥਾਂ 'ਚ ਮਿਲਦੀਆਂ ਨਾ, ਮੂਵੀਕਾਰ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਮੂਵੀ ਡਾਇਰੈਕਟਰ ਦੀ ਹੈ, ਅਤੇ ਜਿਹੜੀ ਭਾਵਨਾ ਦੇ ਨਾਲ ਤੁਸੀਂ ਆਪਣੀ ਸੁਰਤੀ ਵਿੱਚ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਕਥਾ ਸੁਣਦਿਆਂ ਬਣਾਉਣੀ ਆ ਨਾ, ਉਹ ਤਸਵੀਰ ਤੁਹਾਡੀ ਆਪਣੀ ਹੋਵੇਗੀ ਅਤੇ ਸਦਾ ਤੁਹਾਡੇ ਨਾਲ ਰਹੇਗੀ। ਉਹ ਕਿਸੇ ਮੂਵੀਕਾਰ ਦੀ ਨਹੀਂ ਬਣੀ, ਉਹ ਤੁਹਾਡੀ ਭਾਵਨਾ ਦੀ ਬਣੀ ਹੋਈ ਹੈ। Oh sons and daughters of Guru Nanak, Guru Gobind Singh, the day you give up your history is the day that you will lose all of this itihas. Where will you see the conversations between Mata Jito Ji and Guru Gobind Singh Ji? Where will you hear the little twinkle as the little jewelry that Baba Ajit Singh Ji wears in his feet when he's 4 years old? It twinkles. It makes a little sound as he runs through the gates of Sri Anandpur Sahib. Where will you look into Mata Gujari Ji's eyes when she makes matching chole and she puts them in the necks of the Sahebzade?
Where will you read that? Where will you feel that? When Mata Gujri ji makes prashada and she feeds Baba Ajit Singh herself, like Kavi Raj Santokh Singh says. ਇਹ ਕਿੱਥੋਂ ਮਿਲਣਗੀਆਂ ਤਸਵੀਰਾਂ? ਮਾਤਾ ਗੁਜਰੀ ਜੀ ਜਦੋਂ ਆਪਣੇ ਹੱਥਾਂ ਨਾਲ ਪ੍ਰਸ਼ਾਦੇ ਬਣਾ ਕੇ ਤੇ ਆਪਣੇ ਲਾਲਾਂ ਦੇ ਮੁਖਾਰ ਬਿੰਦ ਦੇ ਵਿੱਚ ਆਪ ਗਰਾਈਆਂ ਤੋੜ ਕੇ ਪਾਉਂਦੇ ਆ, ਕਿਹੜੀ ਮੂਵੀ 'ਚੋਂ ਮਿਲ ਗਈ? ਜਦੋਂ ਜੀਤੋ ਮਾਤਾ ਜੀ ਕਲਗੀਆਂ ਵਾਲੇ ਪਾਤਸ਼ਾਹ ਨਾਲ ਅੰਦਰ ਦੀਆਂ ਗੱਲਾਂ ਕਰਦੇ ਨੇ, ਕਿੱਥੇ ਮਿਲਣਗੀਆਂ ਗੱਲਾਂ? ਜਦੋਂ ਬਾਬਾ ਅਜੀਤ ਸਿੰਘ ਜੀ 3 ਸਾਲ ਦੇ ਨਾ ਤੇ ਆਪਣੇ ਚਰਨਾਂ ਵਿੱਚ ਛੋਟੇ ਛੋਟੇ ਗਹਿਣੇ ਸਜਾਇਆ ਤੇ ਉਹਨਾਂ ਦੀ ਸ਼ਣਕਾਰ ਜਿਹੜੀ ਆ ਆਨੰਦਪੁਰ ਦੀਆਂ ਗਲੀਆਂ 'ਚ ਪੈਂਦੀ ਆ, ਉਹ ਕਿੱਥੋਂ ਤੁਸੀਂ ਲੈ ਕੇ ਆਓਗੇ? ਕਵੀ ਰਾਜ ਜੀ ਨੇ ਸੰਭਾਲਿਆ ਸਾਰਾ ਕੁਝ। ਕਵੀ ਰਾਜ ਸੰਤੋਖ ਸਿੰਘ has kept that for you। ਪਰ ਕਈ ਕਹਿੰਦੇ ਨੇ ਸਿੱਖਾਂ ਨੇ ਇਤਿਹਾਸ ਨਹੀਂ ਲਿਖਿਆ। ਮੈਂ ਕਹਿੰਦਾ ਸਿੱਖਾਂ ਨੇ ਇਤਿਹਾਸ ਲਿਖਿਆ, ਪਰ ਅੱਜ ਦੇ ਸਿੱਖਾਂ ਨੇ ਪੜ੍ਹਿਆ ਕੋਈ ਨਹੀਂ ਹੁੰਦਾ। ਤੇ ਜੇ ਪੜ੍ਹਿਆ ਹੁੰਦਾ ਤਾਂ ਕੇਵਲ ਉਹਦੇ ਵਿੱਚ ਊਣਤਾਈਆਂ ਲੱਭਣ ਵਾਸਤੇ ਹੀ ਅਸੀਂ ਲੱਗੇ ਰਹਿੰਦੇ। ਇਤਿਹਾਸ ਊਣੇ ਹੋਣ ਵਾਸਤੇ ਨਹੀਂ ਪੜ੍ਹੀਦਾ, ਇਤਿਹਾਸ ਪੂਰੇ ਹੋਣ ਵਾਸਤੇ ਪੜ੍ਹੀਦਾ। ਊਣੇ ਤੇ ਅੱਗੇ ਆ ਆਪਾਂ, ਔਗਣ ਤੇ ਅੱਗੇ ਸਾਡੇ ਵਿੱਚ ਨੇ। ਤੇ ਜੇ ਇਤਿਹਾਸ ਨੂੰ ਵੀ ਔਗਣ ਲੱਭਣ ਦਾ ਹੀ ਖੇਲ ਬਣਾ ਦਿੱਤਾ, ਫਿਰ ਮੈਂ ਬੇਨਤੀ ਕਰਾਂ ਸਿੱਖਾ, ਤੇਰਾ ਹਾਲ ਜਿਹੜਾ ਹੈ ਨਾ ਉਹੀ ਹੋਵੇਗਾ। ਕਹਿੰਦੇ ਬਸ ਇਸ ਬੰਦੇ ਵਿੱਚ ਇੱਕੋ ਹੀ ਔਗਣ ਆ, ਜਦੋਂ ਬੋਲਦਾ ਇਹਦੀ ਦਾੜੀ ਹਿਲਦੀ। ਉਹੀ ਗੱਲ ਹੈ ਨਾ, ਹੋਰ ਕੋਈ ਔਗਣ ਨਹੀਂ, ਬਸ ਜਦੋਂ ਬੋਲਦਾ ਨਾ ਦਾੜੀ ਜਿਹੜੀ ਹਿਲਦੀ ਆ, ਇਹੀ ਔਗਣ ਹੈ। ਬਸ ਫਿਰ ਸਿੱਖਾ ਤੇਰਾ ਉਹੀ ਹਾਲ ਹੋਵੇਗਾ। ਤੂੰ ਯਾਦ ਰੱਖੀ, ਇਤਿਹਾਸ ਤੇਰੀਆਂ ਅੱਖਾਂ ਨੂੰ ਨਮ ਕਰ ਦੇ। ਇਤਿਹਾਸ ਪੜ੍ਹ ਕੇ ਤੇਰੇ ਦਿਲ ਦੇ ਦਰਵਾਜ਼ੇ ਖੁੱਲ੍ਹ ਜਾਣ। ਇਤਿਹਾਸ ਪੜ੍ਹ ਕੇ ਤੇਰੇ ਮੁੱਖ ਦੇ ਵਿੱਚੋਂ ਨਿਕਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਸੁਣ ਸਾਖੀ, ਮਨ ਜਪ ਪਿਆਰ। ਗੁਰੂ ਗ੍ਰੰਥ ਸਾਹਿਬ ਜੀ ਸਾਖੀ ਪੜ੍ਹਨ ਵਾਸਤੇ ਮਨਾਹੀ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸਾਖੀਆਂ ਨੂੰ ਪੜ੍ਹੋ, ਪਰ ਸਾਖੀ ਨੂੰ ਪੜ੍ਹ ਕੇ ਤੇਰੇ ਮੂੰਹ ਵਿੱਚੋਂ ਨਿਕਲੇ ਸਤਨਾਮ ਸ੍ਰੀ ਵਾਹਿਗੁਰੂ, ਫਿਰ ਤੇਰੀ ਸਾਖੀ ਪੜ੍ਹੀ ਸਫਲ ਹੈ। ਗੁਰੂ ਗ੍ਰੰਥ ਸਾਹਿਬ ਜੀ ਡਜ਼ ਨੋਟ ਅਪੋਜ਼ ਸਾਖੀਆਂ ਵਿੱਚ। ਸਾਖੀਆਂ ਜੀ ਇਹ ਕਿੱਦਾਂ ਸਾਖੀ ਸੁਣਾਤੀ? ਤੇ ਸਾਖੀ ਦੇ ਅਰਥ ਨੇ ਗਵਾਹੀ। ਜਿਸ ਚੀਜ਼ ਨੂੰ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੜ੍ਹਿਆ ਨਾ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਰੀ ਗਲੀ ਮੇਰੀ ਆਓ, ਬਾਬਾ ਦੀਪ ਸਿੰਘ ਜੀ ਉਹਦੀ ਅਗਵਾਈ ਦੇ ਰਹੇ ਨੇ। ਜਿਹੜੀ ਚੀਜ਼ ਪੜ੍ਹੀ ਸੀ ਨਾ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ ਕਰਵਟ ਦੇ ਮੁਕੋ ਕਾਹੇ ਕੁਮਾਰੇ। ਭਾਈ ਮਤੀ ਦਾਸ ਜੀ ਨੇ ਉਹਦੀ ਗਵਾਹੀ ਦਿੱਤੀ ਹੈ। ਜਿਹੜਾ ਪੜ੍ਹਿਆ ਸੀ ਨਾ, ਕਾਇਆ ਕਾਪੜ ਚੀਰ ਬਹੁ ਫਾਰੇ ਹਰ ਰੰਗ ਨਾ ਲਹਿ ਸੁਭਾਗਾ, ਭਾਈ ਮਨੀ ਸਿੰਘ ਜੀ ਉਹਦੀ ਗਵਾਹੀ ਭਰਦੇ ਨੇ। ਦੈਟਸ ਵਾਈ ਯੂ ਨੀਡ ਟੂ ਰੀਡ ਸਾਖੀ। ਐਨੀਵੇ, ਆਪਾਂ ਫਿਰ ਆਪਣੀਆਂ ਬਿਰਤੀਆਂ ਨੂੰ ਲੈ ਚਲੀਏ। ਮਾਤਾ ਜੀਤੋ ਜੀ ਹੈਂਡਸ ਫੋਲਡਡ, ਸ਼ੀ ਇਜ਼ ਲੁਕਿੰਗ ਡਾਊਨ। ਮਹਾਰਾਜ ਸੇਜ਼ ਜੀਤੋ ਰਾਣੀਏ ਆਸਕ ਫॉर ਐਨੀਥਿੰਗ। ਤੇ ਜੀਤੋ ਰਾਣੀ ਮੇਰੇ ਸ਼ਬਦ ਨਹੀਂ, ਇਤਿਹਾਸ ਦੇ ਸ਼ਬਦ ਨੇ। ਕਵੀ ਰਾਜ ਨੇ ਵੀ ਵਰਤਿਆ ਤੇ ਢਾਡੀ ਸੋਹਣ ਸਿੰਘ ਸੀਤਲ ਨੇ ਵੀ ਵਰਤੇ। ਮਾਤਾ ਗੁਜਰੀ ਜੀ ਮਾਤਾ ਜੀਤੋ ਜੀ ਨੂੰ ਜੀਤੋ ਰਾਣੀ ਕਹਿ ਕੇ ਹੀ ਬੁਲਾਉਂਦੇ ਸੀ। ਪੁੱਤਰ ਤੇ ਪਿਤਾ ਦਾ ਪਿਆਰ ਦੇਖਣਾ, ਇਤਿਹਾਸ ਆਪਣੇ ਵੱਲ ਦੇਖੋ। ਸੱਸ ਤੇ ਨੂੰਹ ਦਾ ਪਿਆਰ ਵੇਖਣਾ, ਆਪਣੇ ਇਤਿਹਾਸ ਵੱਲ ਵੇਖੋ। ਤੁਸੀਂ ਸੱਸ ਨੂੰਹ ਦੀਆਂ ਲੜਾਈਆਂ ਦੇਖ ਕੇ ਟੀਵੀ ਦੇ ਉੱਤੇ ਤੇ ਆਪਣੇ ਘਰਾਂ ਵਿੱਚ ਵੀ ਉਹੀ ਫਸਾਦ ਪਾ ਰਹੇ ਹੋ। ਮਾਫ਼ ਕਰਨਾ, ਕਦੇ ਆਪਣੇ ਇਤਿਹਾਸ ਨੂੰ ਪੜ੍ਹੋ। ਕੌਨਫਲਿਕਟ ਦੇਖੋਗੇ, ਕੌਨਫਲਿਕਟ ਹੋਵੇਗਾ। ਪਿਆਰ ਪੜ੍ਹੋਗੇ, ਪਿਆਰ ਦੇਖੋਗੇ, ਤੁਹਾਡੇ ਅੰਦਰ ਪਿਆਰ ਜਾਗੇਗਾ। ਆਈ ਐਮ ਨੋਟ ਕੰਡੈਮਿੰਗ ਯੂ। ਹੱਥ ਜੋੜ ਕੇ ਮੈਂ ਕੌਣ ਹੁੰਦਾ ਸਮਝਾਉਣ ਵਾਲਾ ਨਹੀਂ, ਮੈਂ ਆਪਣੇ ਆਪ ਨੂੰ ਸਮਝਾ ਰਿਹਾ ਹਾਂ। ਮਨਾ, ਤੂੰ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਆਪਣੇ ਦਿਲ ਦੇ ਦਰਵਾਜ਼ੇ ਖੋਲ। ਸਾਹ ਮੁੱਕਦੇ ਜਾ ਰਹੇ ਨੇ, ਖੋਲ ਤੂੰ ਦਿਲ ਦੇ ਦਰਵਾਜ਼ੇ। ਉਸ ਸਾਈਂ ਨੂੰ ਆਪਣੇ ਦਿਲ ਵਿੱਚ ਵਸਾ। ਓਪਨ ਅਪ ਦ ਡੋਰਸ ਆਫ ਯੋਰ ਹਾਰਟ। ਖੈਰ ਪਿਆਰਿਓ, ਮਾਤਾ ਜੀਤੋ ਜੀ is standing there. I want to go through this quickly so we can get to Chਮਕੌਰ ਸਾਹਿਬ. Mata Jito ji says, she falls down to Maharaj's feet. She says, Maharaj, you know everything. Maharaj, dil de vich reej hai, meri godi vich santan khele. Maharaj, please bless me with a child. ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਜੀਤੋ ਜਿਹੜੇ ਤੇਰੀ ਕੁੱਖ ਵਿੱਚੋਂ ਪੈਦਾ ਹੋਣਗੇ ਨਾ, 3 ਦੋਵਾਂ ਨੇ ਤੇ ਕੰਧਾਂ ਦਾ ਸ਼ਿੰਗਾਰ ਬਣਨਾ ਹੈ ਤੇ ਇੱਕ ਦੇ ਸੀਨੇ ਨੂੰ ਗੋਲੀਆਂ ਤੇ ਤੀਰਾਂ ਨੇ ਵਿੰਨ ਕੇ ਰੱਖ ਦੇਣਾ। ਜੀਤੋ ਇਹੋ ਜਿਹੇ ਯੋਧੇ ਸੂਰਮਿਆਂ ਦੀ ਮਾਂ ਬਣਨ ਵਾਸਤੇ ਨਾ ਇੱਕ ਕੰਮ ਕਰ, ਤੂੰ ਗੁਰੂ ਨਾਨਕ ਦੇ ਸਿੱਖਾਂ ਦੀ ਸੇਵਾ ਕਰ। ਮਾਤਾ ਜੀਤੋ ਜੀ ਨੇ ਇਹ ਗੱਲ ਆਖੀ ਸੀ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਕਿ ਜੇ ਉਹਨਾਂ ਲਾਲਾਂ ਨੂੰ, ਉਹਨਾਂ ਸਾਹਿਬਜ਼ਾਦਿਆਂ ਦੀ
ਇਹ ਮਾਂ ਬਣਨਾ ਹੈ ਤੇ ਇੱਕ ਕੰਮ ਕਰੋ, ਗੁਰੂ ਨਾਨਕ ਦੇ ਸਿੱਖਾਂ ਦੀ ਸੰਗਤ ਨੂੰ ਰੱਬ ਰੂਪ ਜਾਣ ਕੇ ਉਹਨਾਂ ਦੀ ਸੇਵਾ ਕਰੋ। Mata Jito ji is asking for a blessing of a child. Guru Gobind Singh Ji says, Jito, your children, their blood is going to color the pages of Sikh history. To become the mother of a martyr, you must serve the Sangat. ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਜੇ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਤੋਂ ਦਾਤਾਂ ਚਾਹੀਦੀਆਂ ਨੇ ਨਾ, ਤੇ ਬਸ ਦਾਤਾਂ ਇਸ ਸੰਗਤ ਦੀ ਸੇਵਾ ਵਿੱਚੋਂ ਹੀ ਮਿਲਦੀਆਂ ਨੇ। ਰੱਜ ਕੇ ਸੰਗਤ ਦੀ ਸੇਵਾ ਕਰੀਏ, ਫਿਰ ਗੁਰੂ ਗੋਬਿੰਦ ਸਿੰਘ ਤੁਰਟ ਕੇ ਦਾਤਾਂ ਦਿੰਦੇ ਨੇ। ਮਹਾਰਾਜ ਨੇ ਜਦੋਂ ਜੀਤੋ ਜੀ ਅੰਮ੍ਰਿਤ ਵੇਲੇ ਉੱਠਦੇ ਨੇ, ਨਾਲੇ ਬਾਣੀ ਪੜ੍ਹਦੇ ਆ, ਮਾਤਾ ਜੀਤੋ ਜੀ would make the ਪ੍ਰਸ਼ਾਦੇ herself with her own hands. She would go to the Sikhs where they are sitting. ਹੱਥ ਜੋੜ ਕੇ ਮਾਤਾ ਜੀਤੋ ਜੀ ਪ੍ਰਸ਼ਾਦੇ ਛਕਾਉਂਦੇ ਸੀ। A day came, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ਾਂ ਦੇ ਘਰ ਵਿੱਚ ਆ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਾਤ ਬਖਸ਼ੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ blesses ਮਾਤਾ ਜੀਤੋ ਜੀ। 9 months whilst ਮਾਤਾ ਜੀਤੋ ਜੀ is carrying ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਬੜੇ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਆ। ਬਾਬਾ ਅਜੀਤ ਸਿੰਘ ਜੀ is young and Kaviraj Santokh Singh says that Baba Ajit Singh wears little jewelry in his hands and his ankles, and he's running all through the streets of Anandpur Sahib and he's waiting, when will my brother, when will my sibling come? ਪਿਆਰਿਓ, ਆਖਿਰਕਾਰ ਗੁਰੂ ਮਹਾਰਾਜ ਦੀ ਰਹਿਮਤ ਹੋਈ। ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਚੇਤ ਸੁਦੀ ਸਪਤਮੀ, ਇਹ ਤਕਰੀਬਨ ਬਿਕਰਮੀ ਸੰਮਤ 1747, ਉਹ ਉਸ ਪਵਿੱਤਰ ਦਿਨ ਬਾਬਾ ਜੁਝਾਰ ਸਿੰਘ ਜੀ ਦਾ ਆਗਮਨ ਹੋਇਆ। ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਦੀਪਮਾਲਾ ਹੋਈ। ਅਨੰਦਪੁਰ ਸਾਹਿਬ ਦੇ ਘਰ ਘਰ ਦੇ ਉੱਤੇ ਦੀਵੇ ਜਗਦੇ ਨੇ। The whole of Anandpur Sahib is lit up after carrying Baba Jujhar Singh Ji for 9 months, and Baba Ajit Singh Ji is waiting. Mata Jito Ji gives birth to Guru Gobind Singh Ji's second son. The whole of Anandpur Sahib, it was lit up everywhere. ਜਿੱਥੇ ਵੀ ਦੇਖੋ ਦੀਪਮਾਲਾ ਹੋ ਰਹੀ ਸੀ। ਤੇ ਕਹਿੰਦੇ ਮਾਤਾ ਗੁਜਰੀ ਜੀ ਨੇ ਨਾ ਸੋਨੇ ਦਾ ਧਾਗਾ ਲੈ ਕੇ ਤੇ ਮੋਤੀਆਂ ਦੇ ਹਾਰ ਜਿਹੜੇ ਆ ਉਹ ਇੱਕ ਇੱਕ ਦਰਵਾਜ਼ੇ ਦੇ ਉੱਤੇ ਟੰਗੇ ਸੀ। ਮਾਤਾ ਗੁਜਰੀ ਜੀ got golden thread, and through the golden thread she put moti, she put pearls, and she strung them from all the doors where Baba Jujhar Singh is. ਪਿਆਰਿਓ, ਬਾਬਾ ਜੁਝਾਰ ਸਿੰਘ ਜੀ ਨੂੰ ਚੁੱਕ ਕੇ ਬਾਪੂ ਜੀ ਦੀ ਗੋਦ ਵਿੱਚ, ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਰੱਖਿਆ। ਮਹਾਰਾਜ ਨੇ ਗਹੁ ਨਾਲ ਆਪਣੇ ਲਾਲ ਵੱਲ ਵੇਖਿਆ। ਸੱਚੇ ਪਾਤਸ਼ਾਹ ਜੀ ਨੇ ਆਖਿਆ, ਅਸੀਂ ਨਦੌਣ ਦਾ ਯੁੱਧ ਜਿੱਤ ਕੇ ਆਏ ਹਾਂ। ਇਹ ਮੇਰਾ ਲਾਲ ਜਿਹੜਾ ਹੋਵੇਗਾ ਨਾ, ਇਹ 10 ਲੱਖ ਨਾਲ ਜੂਝਦਾ ਇੱਕ ਦਿਨ ਸ਼ਹੀਦੀ ਦਾ ਜਾਮ ਪ੍ਰਾਪਤ ਕਰੇਗਾ। ਇਹ ਮੇਰਾ ਲਾਲ ਜਿਹੜਾ ਹੈ ਨਾ, ਇਹਦਾ ਨਾਂ ਅਸੀਂ ਰੱਖਾਂਗੇ ਬਾਬਾ ਜੁਝਾਰ ਸਿੰਘ। ਗੁਰੂ ਗੋਬਿੰਦ ਸਿੰਘ takes Baba Jujhar Singh Ji into his arms. He looks into the eyes of his son. ਅਸੀਂ ਕਹਿੰਦੇ ਹਾਂ ਸਾਡੇ ਬੱਚੇ ਦੀ ਲੰਮੀ ਉਮਰ ਹੋਵੇ, ਅਸੀਂ ਕਹਿੰਦੇ ਹਾਂ ਸਾਡਾ ਬੱਚਾ ਪੜ੍ਹੇ, ਤੇ ਮਾੜੀ ਗੱਲ ਨਹੀਂ, ਇਹ ਸਾਰੀਆਂ ਚੰਗੀਆਂ ਗੱਲਾਂ ਨੇ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਆਪਣੇ ਪੁੱਤਰ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ, ਪਤਾ ਕੀ ਆਖਿਆ? ਕਹਿੰਦੇ ख्वाहिश है तुझे तेग चलाते हुए देखें, हम अपनी आंख से तुझे बर्शी खाते हुए देखें। गुरु गोबिंद सिंह ने आख्या, हे मेरे लाल, मेरे अंदर एक तड़फ है, मैं तेरे हत्थ दे विच लिशकदी हुई तेग देखा ते मैं अपनियां अखां नाल तेरा सीना जिहड़ा तीरां दे नाल विन्निया होया वेखा। Guru Gobind Singh looks into the eyes of his second son. He says, oh my son, ख्वाहिश है, I desire, तुझे तेग चलाते हुए देखे, to see you fight in the battlefield. हम अपनी आंख से तुझे बर्शी खाते हुए देखे। I want to see with my eyes when the teer, when the arrows, when the bullets of the enemy come and rip you, they come and pierce your chest. Guru Gobind Singh Ji says, I want to be watching that day when my son colors Sikh history with his blood. खैर प्यारियो, आप जी ਇਹ ਸਾਰਾ ਇਤਿਹਾਸ ਪੜ੍ਹ ਸੁਣਦੇ ਹੋ, ਪਰ ਫਿਰ ਵੀ ਕਹਿੰਦੇ ਨੇ ਕਿ ਬਾਬਾ ਜੁਝਾਰ ਸਿੰਘ ਤੇ ਬਾਬਾ ਅਜੀਤ ਸਿੰਘ ਜੀ ਨਾ ਜਦੋਂ ਤੁਰਨ ਜੋਗੇ ਹੁੰਦੇ ਨੇ, ਕਵੀਰਾਜ ਸੰਤੋਖ ਸਿੰਘ ਜੀ ਕਹਿੰਦੇ ਕਦੇ ਕਦੇ ਭੱਜ ਕੇ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਕਹਿੰਦੇ ਨੇੜੇ ਆਓ, ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਲੁਕਣ ਮਿੱਟੀ ਖੇਡਦੇ ਨੇ। ਮਹਾਰਾਜ ਕਹਿੰਦੇ ਨੇ ਅਜੀਤ ਸਿੰਘ ਨੇੜੇ ਆ, ਬਾਬਾ ਅਜੀਤ ਸਿੰਘ ਜੀ ਥੋੜ੍ਹਾ ਜਿਹਾ ਦੇਖ ਕੇ ਫਿਰ ਭੱਜ ਜਾਂਦੇ ਨੇ। ਜਦੋਂ ਇੱਦਾਂ ਲੱਗਦਾ ਕਿ ਬਾਬਾ ਅਜੀਤ ਸਿੰਘ ਚਲੇ ਗਏ, ਫਿਰ ਬਾਬਾ ਅਜੀਤ ਸਿੰਘ ਜੀ ਦੂਰੋਂ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਜੱਫਾ ਪਾ ਲੈਂਦੇ। ਇਹ ਇਤਿਹਾਸ ਹੈ ਸਾਡਾ। ਆਪ ਕਹਾਂਗੇ ਜੀ ਇਮੋਸ਼ਨਲ, ਮੈਂ ਬੇਨਤੀ ਕਰਾਂ, ਜੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ ਅੱਖਾਂ ਤੇਰੀਆਂ ਭਿੱਜਣੀਆਂ ਨਹੀਂ, ਤੇ ਮੈਂ ਬੇਨਤੀ ਕਰਾਂ ਕਦੋਂ ਇਹ ਤੇਰੇ ਅੰਦਰ ਪ੍ਰੇਮ ਤੇ ਪਿਆਰ ਜਾਗੇਗਾ। People say, oh, these are emotional things. If your eyes are not going to get colored in tears of love when you remember the sons of Guru Gobind Singh, when are you going to get filled with love?
ਇਮੈਜਿਨ ਬਾਬਾ ਅਜੀਤ ਸਿੰਘ ਜੀ ਪਲੇਇੰਗ ਹਾਈਡ ਐਂਡ ਸੀਕ। ਇਹ ਸਾਰੀਆਂ ਗੱਲਾਂ ਬਾਬਾ ਫਤਿਹ ਸਿੰਘ ਜੀ ਦੀਆਂ ਆਪ ਜੀ ਜਾਣਦੇ ਹੋ। ਮੈਂ ਸੰਖੇਪ 'ਚ ਬੇਨਤੀ ਕਰਾਂ, ਸਮਾਂ ਆਪਣੀ ਚਾਲ ਚੱਲਦਾ ਹੈ। ਟਾਈਮ ਇਜ਼ ਮੂਵਿੰਗ ਅਲੋਂਗ। ਆਈ ਵਾਂਟ ਟੂ ਬ੍ਰਿੰਗ ਯੂ ਟੂ ਦੈਟ ਟਾਈਮ। ਪੋਹ ਦੇ ਮਹੀਨੇ ਤੱਕ ਆਪਾਂ ਆਉਣਾ ਹੈ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ 6 ਮਹੀਨਿਆਂ ਦਾ ਘੇਰਾ ਪਿਆ ਹੋਇਆ ਆ। 6 months ਸ੍ਰੀ ਅਨੰਦਪੁਰ ਸਾਹਿਬ ਇਜ਼ ਸਰਾਊਂਡਡ ਫਰਮ ਆਲ ਫੋਰ ਕੋਰਨਰਸ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਧੀ ਰਾਤ ਨੂੰ 11 ਵਜੇ ਨਿਕਲਦੇ ਨੇ। ਸਭ ਤੋਂ ਪਹਿਲਾਂ ਮਾਤਾ ਗੁਜਰੀ ਜੀ ਦੋਨੇ ਛੋਟੇ ਲਾਲਾਂ ਨੂੰ ਭੇਜਦੇ ਨੇ। ਫਿਰ ਸੱਚੇ ਪਾਤਸ਼ਾਹ ਮਹਾਰਾਜ ਆਪ ਘੋੜੇ ਉੱਤੇ ਅਸਵਾਰ ਹੋ ਕੇ ਤੇ ਨਾਲ ਇੱਕ ਪਾਸੇ ਬਾਬਾ ਅਜੀਤ ਸਿੰਘ, ਇੱਕ ਪਾਸੇ ਬਾਬਾ ਜੁਝਾਰ ਸਿੰਘ ਜੀ ਨੂੰ ਲੈ ਕੇ ਚੱਲਦੇ ਨੇ। ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ, ਉੱਥੇ ਜਾ ਕੇ ਕਲਗੀਆਂ ਵਾਲੇ ਆਪਣੇ ਘੋੜੇ ਤੋਂ ਉਤਰ ਕੇ ਅਰਦਾਸ ਕਰਦੇ ਆ, ਬਾਪੂ ਜੀ, ਗੁਰੂ ਪਿਤਾ ਜੀ, ਜਿਸ ਦਿਨ ਆਪ ਜੀ ਨੂੰ ਤੋਰਿਆ 9 ਸਾਲ ਦੀ ਉਮਰ ਸੀ, ਤੁਸੀਂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਡੋਲਣ ਤੋਂ ਬਚਾਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਕਿਰਪਾ ਕਰੋ, ਹੁਣ ਸਮਾਂ ਆਵੇਗਾ ਮੈਂ ਹੱਸਦਿਆਂ ਹੱਸਦਿਆਂ ਆਪਣੇ ਲਾਲਾ ਨੂੰ ਮੌਤ ਵਿਆਉਣ ਵਾਸਤੇ ਤੋਰਾਂ। ਗੁਰੂ ਗੋਬਿੰਦ ਸਿੰਘ ਜੀ does ਅਰਦਾਸ। where Guru Tegh Bahadur Saheb Ji Maharaj's cease, their head was done sanskar of, where it was cremated. Guru Gobind Singh Ji goes there and he says, Father, when I was 9 years old, I sent you to Delhi and I was still in Chadee Kalaa. I was so adored, I was not flinching. The day is soon coming when I have to send my own sons into the battlefield. Oh my Father, keep your hand upon my head. Tegh Bahadur Simriya Ghar Nau Nid Aave Thae Sab Thai Hoye। ਮਹਾਰਾਜ ਨੇ ਆਖਿਆ, ਸਾਰੇ ਥਾਵਾਂ ਉੱਤੇ ਆਪਣੇ ਬੱਚਿਆਂ ਦੇ ਨਾਲ ਅੰਗ ਸੰਗ ਰਹਿਣ ਵਾਲਿਆ, ਮੇਰੇ ਸਿਰ ਦੇ ਉੱਤੇ ਆਪਣਾ ਹੱਥ ਰੱਖੇ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਚਨ ਕਹੇ ਸੀ। ਖੈਰ ਪਿਆਰਿਓ, ਉਸ ਤੋਂ ਬਾਅਦ ਸਰਸਾ ਨਦੀ ਦੇ ਕੰਢੇ ਤੱਕ ਪਹੁੰਚਦੇ ਆ। ਇਹ ਲੰਬੇਰਾ ਇਤਿਹਾਸ ਹੈ। ਕਿਸ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੁੰਦੇ ਆ, ਕਿਸ ਤਰ੍ਹਾਂ ਸਰਸਾ ਨਦੀ ਤੇ ਪਹੁੰਚਦੇ ਆ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਾਲ ਜਿਹੜੇ ਸਿੰਘ ਨੇ ਸ਼ਹੀਦ ਹੁੰਦੇ ਨੇ, ਪਰਿਵਾਰ ਵਿਛੜਦਾ ਏ। ਆਪ ਜੀ ਜਾਣਦੇ ਹੋ, ਇੱਕ ਪਾਸੇ ਮਾਤਾਵਾਂ ਜਾਂਦੀਆਂ ਨੇ, ਇੱਕ ਪਾਸੇ ਮਾਤਾ ਗੁਜਰੀ ਜੀ ਤੇ ਛੋਟੇ ਲਾਲ, ਤੇ ਇੱਕ ਪਾਸੇ ਕਲਗੀਆਂ ਵਾਲੇ ਨਾਲ 2 ਵੱਡੇ ਲਾਲ ਚਮਕੌਰ ਦੀ ਗੜੀ ਵਿੱਚ ਪਹੁੰਚਦੇ ਨੇ। ਮਹਾਰਾਜ ਕਲਗੀਆਂ ਵਾਲੇ ਰੀਚਿਸ ਚਮਕੌਰ ਸਾਹਿਬ। ਵਨ ਮਹਾਰਾਜ ਰੀਚਿਸ ਚਮਕੌਰ ਸਾਹਿਬ, ਇੱਕ ਹਿਸਟੋਰੀਅਨ ਇਤਿਹਾਸਕਾਰ ਲਿਖਦਾ ਆ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕਮਰ ਕਸੇ ਵਿੱਚੋਂ ਕਟਾਰ ਕੱਢੀ। ਮਹਾਰਾਜ ਟੇਕਸ ਅ ਕਟਾਰ, ਦੇ ਟੇਕ ਅ ਵੈਪਨ ਆਊਟ ਆਫ ਦ ਕਮਰ ਕਸਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਮਕੌਰ ਦੀ ਗੜੀ ਦੀ ਕੰਧ ਦੇ ਨਾਲ ਇਸ ਤਰ੍ਹਾਂ ਛੁਹਾਇਆ, ਉਹ ਮਿੱਟੀ ਜਿਹੜੀ ਉੱਡਦੀ ਗਈ ਆਕਾਸ਼ਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਟੇਕਸ ਆਊਟ ਦ ਵੈਪਨ, takes out a weapon from the Kamarkasa. Maharaj puts it against the wall of Sri Chamkaur Sahib. Dust rises up. Guru Gobind Singh Maharaj ਖਿੜਖਿੜਾ ਕੇ ਹੱਸਦੇ ਆ। ਭਾਈ ਦਇਆ ਸਿੰਘ ਜੀ ਕਹਿੰਦੇ ਮਹਾਰਾਜ ਆਪ ਜੀ ਨੂੰ ਇੱਦਾਂ ਹੱਸਦੇ ਆ ਕਦੇ ਅਨੰਦਪੁਰ ਸਾਹਿਬ ਨਹੀਂ ਦੇਖਿਆ, ਕਦੇ ਕਿਤੇ ਹੋਰ ਨਹੀਂ ਦੇਖਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਦਇਆ ਸਿਆਂ, ਮੇਰੀ ਇੱਕ ਗੱਲ ਸੁਣ, ਅੱਜ ਇਸ ਗੜੀ ਨੂੰ 10 ਲੱਖ ਦਾ ਘੇਰਾ ਪਿਆ ਆ। ਇਸ ਗੜੀ ਦੇ ਚੱਪੇ ਚੱਪੇ ਨੂੰ ਉਡਾਉਣ ਵਾਸਤੇ ਮੁਗਲ ਫੌਜ ਤੇ ਪਹਾੜੀ ਰਾਜੇ ਘੇਰਾ ਘੱਤ ਕੇ ਖਲੋਤੇ ਨੇ। ਇੱਕ ਦਿਨ ਆਵੇਗਾ ਜਦੋਂ ਇਸ ਗੜੀ ਦੀ ਮਿੱਟੀ ਨੂੰ ਚੁੱਕ ਚੁੱਕ ਕੇ ਆਪਣੇ ਮੱਥੇ ਨਾਲ ਸਾਰੀ ਦੁਨੀਆ ਲਾਵੇਗੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ, जिस खित्ते में आना था ये वही है, जिस जगह पे बच्चों को कटाना ये वही है, ये मिट्टी कह रही टिकाना ये वही है। गुरु गोबिंद सिंह जी महाराज, when the dust flies up, Bhai Daya Singh ji says, Maharaj, why did you smile? Guru Gobind Singh ji says, today millions of people have surrounded this little tiny fortress and they want to blow it to pieces. A day will come when the whole world, when this gadi, ਜਦੋਂ ਇਹ ਗੜੀ ਮੇਰੇ ਪੁੱਤਰਾਂ ਦੇ, ਮੇਰੇ ਅਜੀਤ ਤੇ ਜੁਝਾਰ ਦੇ ਖੂਨ ਨਾਲ ਰੰਗੀ ਜਾਵੇਗੀ, ਉਦੋਂ ਇਹ ਗੜੀ ਪੂਜਣ ਯੋਗ ਬਣ ਜਾਏਗੀ। When this gadi is colored in the blood of my 2 sons, people will come and they will pick up the dust of this gadi and they will put it to their head. ਤੇ ਮੁਸਲਮਾਨ ਕਹਿਣਗੇ, ਗਰ ਹਿੰਦ में एक तीर्थ है जहाँ ਬਾਪ ਨੇ ਕਟਾਏ ਬੇਟੇ ਖੁਦਾ ਕੇ ਲਈ। ਕਹਿੰਦੇ ਇਹ ਸਾਰੇ ਹਿੰਦੁਸਤਾਨ ਵਿੱਚ ਯੋਗੀ ਅੱਲਾ ਯਾਰ ਖਾਨ ਜੀ ਕਹਿੰਦੇ ਨੇ, ਕਹਿੰਦੇ ਬਸ ਹਿੰਦ में एक तीर्थ है यात्रा के लिए जहाँ बाप ने बेटे कटाए खुदा के लिए। A Muslim poet, he says there is only one place of pilgrimage that I can see where a father sacrificed his sons in the love of Akal Purkh Waheguru। ਖੈਰ ਪਿਆਰਿਓ, ਕਹਿੰਦੇ ਨੇ ਕਿ ਕਲਗੀਆਂ ਵਾਲੇ ਪਾਤਸ਼ਾਹ ਅੰਦਰ ਜਾਂਦੇ ਨੇ ਗੜੀ ਦੇ। ਅਟਾਰੀ ਦੇ ਵਿੱਚ ਮਹਾਰਾਜ ਦਾ ਆਸਣ ਲੱਗਦਾ ਏ। ਆਪਣੀ ਸੁਰਤ ਨੂੰ ਉੱਥੇ ਲੈ ਕੇ ਚਲੀਏ। 10 ਲੱਖ ਦਾ ਮੁਲਖਈਆ ਮਗਰ ਆ ਰਿਹਾ ਹੈ।
6 ਮਹੀਨੇ ਦੀਆਂ ਭੁੱਖਾਂ ਦੇ ਮਾਰੇ ਸਿੱਖਾਂ ਦੇ ਜਿਹੜੇ ਸਰੀਰ ਨੇ ਪਿੰਜਰੇ ਬਣ ਚੁੱਕੇ ਆ। The bodies of the Sikhs, they look like skeletons as they enter into the gadi in the evening. ਕਲਗੀਆਂ ਵਾਲੇ ਪਾਤਸ਼ਾਹ ਨੇ ਬੈਠ ਕੇ ਆਪਣੇ ਸਿੱਖਾਂ ਦੇ ਨਾਲ ਰਹਿਰਾ ਸਾਹਿਬ ਦਾ ਪਾਠ ਕੀਤਾ। ਸਿੱਖਾਂ ਨੇ ਮਹਾਰਾਜ ਵੱਲ ਵੇਖਿਆ, ਦਿਲ ਵਿੱਚ ਆਇਆ ਕਲਗੀਆਂ ਵਾਲਾ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਵਿੱਚ ਮਖਮਲੀ ਸੇਜਾਂ ਉੱਤੇ ਬਿਰਾਜਮਾਨ ਹੁੰਦੇ ਸਨ। ਸਿੱਖਾਂ ਨੇ ਕੀ ਕੀਤਾ? ਸਿੱਖਾਂ ਨੇ ਉਸ ਵੇਲੇ ਗੁਰਮੁਖ ਪਿਆਰਿਓ ਆਪਣੇ ਕਮਰ ਕੱਸੇ ਲਾਏ। ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਲਾਈਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਲਈ ਆਸਣ ਬਣਾਇਆ। That Guru Gobind Singh Maharaj who used to lie upon silk beds in Anandpur Sahib, the Sikhs, they take off their kamar kase, they take off the saddles of their horses and they make an asana, a place to rest for Maharaj. ਤੇ ਸਿੰਘ ਹੱਥ ਜੋੜ ਕੇ ਖੜੇ ਹੁੰਦੇ ਨੇ, ਕਹਿੰਦੇ ਕਲਗੀਆਂ ਵਾਲਿਆ ਮਾਫ ਕਰਿਓ, ਸਾਡੇ ਕੋਲ ਇਹੀ ਹੈ, ਕਿਰਪਾ ਕਰਕੇ ਕਿ ਇਸ ਆਸਣ ਤੇ ਬਿਰਾਜਮਾਨ ਹੋ ਜਾਓ। ਕਲਗੀਆਂ ਵਾਲਿਆ they put their hands together, they say, Maharaj, we have nothing else, please tonight sit upon this asan, sit upon this bed made with our love. ਕਲਗੀਆਂ ਵਾਲੇ ਪਾਤਸ਼ਾਹ ਉੱਥੇ ਬਿਰਾਜਦੇ ਨੇ, ਪਰ ਪਿਆਰਿਓ ਸੱਚੇ ਪਾਤਸ਼ਾਹ ਮਹਾਰਾਜ ਉੱਥੇ ਆਰਾਮ ਨਹੀਂ ਕਰਦੇ। ਕਹਿੰਦੇ ਨੇ ਕਿ 2 ਸਿੰਘਾਂ ਨੂੰ ਪਹਿਰੇ ਦੀ ਡਿਊਟੀ ਦਿੱਤੀ ਮਹਾਰਾਜ ਨੇ। 2 ਸਿੰਘs are given the duty of ਪਹਿਰਾ। ਇੱਕ ਦਾ ਨਾਂ ਹੈ ਮਦਨ ਸਿੰਘ, ਦੂਜੇ ਦਾ ਨਾਂ ਹੈ ਕੋਠਾ ਸਿੰਘ। ਉਹ ਪਹਿਰੇ ਤੇ ਨੇ ਤੇ ਕਲਗੀਆਂ ਵਾਲੇ ਪਾਤਸ਼ਾਹ ਕੀ ਕਰਦੇ ਨੇ? ਕੁਝ ਲੇਟ ਗਏ ਜ਼ਮੀਨ पर जी पोश विछाकर पहरा लगे देने, कोई तलवार को उठाकर गोविंद भी शबवास हुए। खेमे में जाकर देखा तो वहाँ बैठे गर्दन को झुकाकर। योगी अल्लाह यार खान says Guru Gobind Singh Ji Maharaj is sitting there with their head facing down, sitting in chaunkada. And Yogi Allah Yar Khan says, when you put your ear against the lips of Guru Gobind Singh on that night of December 1704, what can you hear? देखा तो वहाँ बैठे गर्दन को झुकाकर वाहेगुरु वाहेगुरु है मुँह से निकलता, है तू ही तू ही तू ही तू निकलता। When you see Guru Gobind Singh Maharaj ਦੇ ਦਰਸ਼ਨ ਕਰਿਓ ਕਿਤੇ ਉਸ ਚਮਕੌਰ ਦੀ ਗੜੀ 'ਚ ਪਿਆਰਿਓ, ਕਲਗੀਆਂ ਵਾਲੇ ਪਾਤਸ਼ਾਹ ਨੇ ਗਰਦਨ ਝੁਕਾਈ ਹੈ। ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਬੁੱਲ ਜਿਹੜੇ ਆ ਉਹ ਫਰਕਦੇ ਪਏ ਨੇ। ਅੱਧੀ ਰਾਤ ਤੱਕ ਗੁਰੂ ਗੁਰੂ ਦੀ ਧੁਨ ਉਸ ਗੜੀ ਵਿੱਚੋਂ ਨਿਕਲਦੀ ਰਹੀ। The sound of Waheguru, Waheguru vibrates through that fortress of Chamkaur. प्यारियो कलगीधर पातशाह महाराज जो अद्धी रात हुई, जब 1.5 घड़ी रात बीती, जिक्र खुदा में खेमे से निकल आए हजूर। हवा में मगो कदमों से ठहलते थे मगर दिल था दुआ में। बोले ऐ खुदावंद खुश हूँ मैं तेरी रज़ा में। गुरु गोबिंद सिंह जी महाराज walks out into the air of the night, midnight. ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ 2 ਸਿੱਖਾਂ ਨੂੰ, ਮਦਨ ਸਿੰਘ ਤੇ ਕੋਠਾ ਸਿੰਘ ਨੂੰ ਆਖਿਆ, ਮਦਨ ਸਿਆਂ ਕੋਠਾ ਸਿਆਂ, ਗੁਰੂ ਗੋਬਿੰਦ ਸਿੰਘ ਜੀ ਤੋਂ ਸਾਰੀਆਂ ਦਾਤਾਂ ਮੰਗਣ ਵਾਲਿਓ, ਅੱਜ ਗੁਰੂ ਗੋਬਿੰਦ ਸਿੰਘ ਤੁਹਾਡੇ ਅੱਗੇ ਝੋਲੀ ਅੱਡ ਰਿਹਾ। The 2 Sikhs who were on para, who were on guard, ਗੁਰੂ ਗੋਬਿੰਦ ਸਿੰਘ ਜੀ begged something from them. ਉਹਨਾਂ ਨੇ ਆਖਿਆ ਮਹਾਰਾਜ ਹੁਕਮ। ਗੁਰੂ ਗੋਬਿੰਦ ਸਿੰਘ ਨੇ ਆਖਿਆ ਸੱਚੇ ਪਾਤਸ਼ਾਹ ਜੀ ਕਹਿੰਦੇ ਅੱਜ ਗੜੀ ਦੀ ਪਹਿਰੇਦਾਰੀ ਦੀ ਸੇਵਾ ਗੋਬਿੰਦ ਸਿੰਘ ਨੂੰ ਦਿਓ। ਮਹਾਰਾਜ says give the duty of guarding Chamkaur Sahib to Guru Gobind Singh. ਸਿੱਖ ਕੰਬ ਉੱਠੇ। ਮਹਾਰਾਜ ਨੇ ਆਖਿਆ ਨਹੀਂ, ਚੁੱਪਚਾਪ ਸੌਂ ਜਾਓ। ਪਿਆਰਿਓ ਉਹ ਸਿੱਖ ਆਰਾਮ ਕਰਨ ਲੱਗੇ। ਮਹਾਰਾਜ ਨੇ ਹੱਥ ਵਿੱਚ ਬਰਛਾ ਫੜਿਆ। ਸੱਚੇ ਪਾਤਸ਼ਾਹ ਕੋਲੋਂ ਰਿਹਾ ਨਹੀਂ ਗਿਆ। ਉਹ ਸਿੱਖੋ 5ਵਾਂ ਪੁੱਤਰ ਗੁਰੂ ਗੋਬਿੰਦ ਸਿੰਘ ਦਿਆ, ਕਲਗੀਆਂ ਵਾਲੇ ਪਾਤਸ਼ਾਹ ਤੋਂ ਮੂੰਹ ਨਾ ਮੋੜ। Oh 5th child of Guru Gobind Singh, do not turn your head away from your father. ਪਿਆਰਿਓ ਸਿੱਖਾਂ ਦੇ ਸਿਰਾਂ ਦੇ ਦਸਤਾਰੇ ਉਤਰ ਗਏ। ਕਲਗੀਆਂ ਵਾਲੇ ਨੇ ਜੂੜੇ ਆਪ ਕੀਤੇ, ਦਮਾਲੇ ਆਪ ਚਲਾਏ। The turbans came off their heads as they were resting at night. Guru Gobind Singh Ji Maharaj tied their jude, he tied the turbans. ਸੱਚੀ ਗੱਲ ਹੈ, ਮੱਥਾ ਚੁੰਮਿਆ ਗੁਰੂ ਗੋਬਿੰਦ ਸਿੰਘ ਜੀ kissed the foreheads of those sons of Guru Gobind Singh Ji, the Singhs in the ਚਮਕੌਰ ਦੀ ਗੜੀ। ਫਿਰ ਪਿਆਰਿਓ blood was coming out of their hands. ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਦੇ ਮੁਬਾਰਕ ਹੱਥ ਚੁੰਮੇ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਸਿੰਘਾਂ ਦੇ ਚਰਨਾਂ ਵਿੱਚੋਂ ਖੂਨ ਸਿਮਦਿਆ ਦੇਖਿਆ ਨਾ, ਯੋਗੀ ਅੱਲਾ ਯਾਰ ਖਾਨ ਲਿਖਦਿਆ ਮਹਾਰਾਜ ਨੇ ਉਹਨਾਂ ਦੇ ਚਰਨ ਚੁੰਮੇ। ਚੁੰਮਾ ਕਭੀ ਹਲਕੂਮ, ਹਲਕੂਮ ਦੇ ਅਰਥ ਨੇ ਮੱਥਾ, ਕਭੀ ਦਾਇਨੇ ਚੁੰਮਨੇ ਲੱਗੇ। ਜਬ ਹਜ਼ੂਰ ਪੈਂਤੀ ਆਏ तो हजूर चरण चूमने बैठे। In that fortress of Chamkaur, Guru Gobind Singh Saheb Ji Maharaj kisses the foreheads of his Singhs. Blood is pouring out of their hands. Their hands are blistered by the hilts of swords. He kisses their hands. Sache Padshah looks at their feet. Blood is coming out of their feet. Where will you get another father like Guru Gobind Singh? Oh Khalsa,
Guru Gobind Singh picks up the feet of the Singhs and he presses them against his lips. सच्चे पातशाह महाराज ने चरण चुमे। खैर प्यारे, दूसरा दिन चढ़िया है। आप जी जानते हो कि 10 ਲੱਖ ने घेरिया तो उस वेले भाई हिम्मत सिंह जी, असी कई बारी कहते ना कि 1.25 ਲੱਖ ਦੇ ਨਾਲ ਜ਼ਰੂਰ 1.25 ਲੱਖ ਦੇ ਨਾਲ ਲੜੇ, पर सब तो पहला एक सिख ने 10 ਲੱਖ का मुकाबला किया सी। 1 Sikh fought against 1 million first। सब तो पहला चमकौर की गढ़ी दे विचों भाई हिम्मत सिंह जी शेर वांगू भभकारे मारे बाहर आउंदे ने। फर्स्ट भाई हिम्मत सिंह jumps out of चमकौर दी गढ़ी, 1 against 1 million, not just 125,000। भाई हिम्मत सिंह alone goes out, कल्लियां भाई हिम्मत सिंह जी जूझदे होए जकारे छड्डदे शहीद हो जांदे आ। मदन सिंह, कोठा सिंह ते प्यारिओ मैं बेनती करा, ये धर्म वाहिगुरू जी मोहकम सिंह, साहिब सिंह, गुरु गोबिंद सिंह जी के 5 मुक्ते जिन्हों ने 5 प्यारिਆਂ तो बाद अमृत छकिया। देवा सिंह, राम सिंह, टहल सिंह, ईशर सिंह, फतेह सिंह, 5 मुक्ते are those who are blessed with amrit after the 5 प्यारे। हिम्मत सिंह goes and fights, मदन सिंह, कोठा सिंह goes and fights, after them the 5 मुक्ते, भाई देवा सिंह, भाई राम सिंह, भाई टहल सिंह, भाई ईशर सिंह, भाई फतेह सिंह, कहते तकरीबन अद्धे सिंह शहीद हो गए। बाबा अजीत सिंह जी ने गल विच पल्ला पाया, कहते पिता जी मैनू आग्ञा दो। उस वेले भाई दया सिंह जी कुछ कहन लगे, सच्चे पातशाह जी ने आख्या दया सिंह नहीं, जिस दिन वास्ते इनू पालिया सी वो दिन आ गया है। दया सिंह tries to stop 5 प्यारे, tries to speak। Surya Prakash says, Guru Gobind Singh says, no Daya Singh, this is the day that I brought my son up for। बाबा अजीत सिंह जी जाते ने। बाबा अजीत सिंह जी के नाल कुछ सिंह ने, तुसी उन्हां सिंघां दे नाम भी अपने दिलों ते लिखने चाहिए। 5 सिंह जाते ने। भाई आलम सिंह जी नचना, तो मैं बेनती करा भाई आलम सिंह जी नचना। गुरु गोबिंद सिंह उस सिंह नूं इन्ना प्यार करते, अपनी बाणी विच उहदा नाम लिखिया बचित्र नाटक विच। कहते जब दल पार नदी को आयो, आन आलमै हमें जगायो। Imagine Guru Gobind Singh Ji loves someone so much they write their name in their bani. In Bachittar Natak, the 5 Singhs that Guru Gobind Singh Ji sent with Baba Ajit Singh, he loved them so much. The first Singh, his name was Alam Singh Nachna. Guru Gobind Singh Ji wrote his name in Bachittar Natak. And why did they call him Nachna? Nachna क्यों कहते सी? गुरमुख प्यारिओ, कलगीधर पातशाह जी नूं भाई आलम सिंह ने कदे पिठ नहीं सी विखाई। जदों गुरु गोबिंद सिंह जी महाराज घोड़े ते सवार हुंदे सी ना, ते भाई आलम सिंह इस तरह साइड ते भजदे जांदे हुंदे सी। गुरु गोबिंद सिंह जी ने होर घोड़े नूं दौड़ाउणा, भाई आलम सिंह नचण ने होर तेज होना। सच्चे पातशाह ने हस के आख्या मेरा आलम सिंह नचना है। जदों चलदा ना तेजी दे नाल ते पैर नचदे जांदे ने। गुरु गोबिंद सिंह जी gave him the name Nachna, the one who dances। Why? Because when Guru Gobind Singh Ji used to ride his horse, Alam Singh used to run alongside. Guru Gobind Singh Ji would make his horse go even further. Alam Singh would keep running as fast as he can. Maharaj nicknamed him Alam Singh Nachna। ਤੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਇੱਕ ਸਿੰਘ ਸੀ, ਜਦੋਂ ਉਹ ਬਚਨ ਕਰਦਾ ਸੀ ਨਾ ਕਲਗੀਆਂ ਵਾਲੇ ਖਿੜਖਿੜਾ ਕੇ ਹੱਸਦੇ ਸੀ। ਕਹਿੰਦੇ ਜਦੋਂ ਆਲਮ ਸਿੰਘ ਨੇ ਕਦੇ ਕੋਈ ਮਹਾਰਾਜ ਨੂੰ ਬਚਨ ਸੁਣਾਉਣਾ ਨਾ, ਤੇ ਆਲਮ ਸਿੰਘ ਨੇ ਇਹੋ ਜਿਹਾ ਬਚਨ ਸੁਣਾਉਣਾ, Imagine there is a Sikh who can make Guru Gobind Singh Ji laugh। ਇਹ ਨੇ ਚਮਕੌਰ ਦੇ ਸ਼ਹੀਦ। ਆਲਮ ਸਿੰਘ ਜਦੋਂ ਕਈ ਵਾਰੀ ਬਚਨ ਸੁਣਾਉਂਦੇ ਸੀ ਨਾ, ਤੇ ਕਲਗੀਆਂ ਵਾਲੇ ਖੜਖੜਾ ਕੇ ਹੱਸਦੇ ਸੀ। ਆਲਮ ਸਿੰਘ, ਜਵਾਰ ਸਿੰਘ, ਬੀਰ ਸਿੰਘ, ਸੁਖਾ ਸਿੰਘ, ਧਿਆਨ ਸਿੰਘ, these are the 5 Singhs who go into the battlefield with Baba Ajit Singh। ਪਿਆਰਿਓ ਕਲਗੀਆਂ ਵਾਲੇ ਪਾਤਸ਼ਾਹ ਨੇ ਤੀਰਾਂ ਦੀ ਵਰਖਾ ਕੀਤੀ ਹੈ। ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਬਾਬਾ ਅਜੀਤ ਸਿੰਘ ਜੀ ਦੁਸ਼ਮਣਾਂ ਦੇ ਆਹੂ ਲਾਉਂਦੇ ਹੋਏ ਪਹਿਲਾਂ ਸ੍ਰੀ ਸਾਹਿਬ, ਉਸ ਤੋਂ ਬਾਅਦ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੂਝਦੇ ਗਏ। ਆਖਰਕਾਰ ਬਾਬਾ ਅਜੀਤ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਮੈਂ ਵਿਸਥਾਰ ਨਹੀਂ ਕਰ ਰਿਹਾ, ਆਪ ਜੀ ਜਾਣਦੇ ਹੋ। बाबा जुझार सिंह जी ने गढ़ी तो देखा, 2 हाथ जोड़े, कहते महाराज भाई से विछड़ के मुझे जीना नहीं आता, खाना नहीं, सोना नहीं, पीना नहीं पाता। बाबा जुझार सिंह puts his hands together, I cannot live without my brother। असी इकट्ठे खेडते रहे हैं, we played together, we learned शास्त्र विद्या together, we learned गुरबाणी together। कलगियां वालिया किरपा कर पिता जी, ते मैं बेनती करा ਅਸੀਂ 10 ਪਾਤਸ਼ਾਹੀਆਂ ਦੇ ਨਾਮ ਲੈਂਦੇ ਆ, ਇਹਨੂੰ ਹੁਣ ਆਪਾਂ ਤਰਕ ਵਿੱਚ ਨਾ ਲੈ ਕੇ ਜਾਈਏ, ਮੈਂ ਬੇਨਤੀ ਕਰਾਂ। ਪਰ ਪਿਤਾ ਸ਼ਬਦ ਜਿਹੜਾ ਆ ਖਾਸ ਕਰਕੇ ਕਲਗੀਆਂ ਵਾਲੇ ਨਾਲ ਅਸੀਂ ਜ਼ਰੂਰ ਵਰਤਦੇ ਹਾਂ।
ਇਹ ਤਰਕ ਨਹੀਂ, ਸਾਰੀਆਂ ਪਾਤਸ਼ਾਹੀਆਂ ਇੱਕ ਜੋਤ ਨੇ। ਮੈਂ ਹੱਥ, ਕਿਉਂਕਿ ਕਥਾ ਦੀ ਵੀ ਗਾਂ ਕਥਾ ਹੁੰਦੀ ਹੈ, ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਗੁਰੂ ਦੀ ਜੋਤ ਇੱਕ ਹੈ। ਪਰ ਜਿਹੜੇ ਜਿਹੜੇ ਕੌਤਕ ਵਰਤਾਏ ਨਾ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੂੰ ਹੀ ਆਖਾਂਗੇ ਨਾ, ਆਖਾਂਗੇ ਨਾ। ਬਾਲਾ ਪ੍ਰੀਤਮ ਗੁਰੂ ਹਰਿਰਾਏ ਸਾਹਿਬ ਜੀ ਨੂੰ ਹੀ ਆਖਾਂਗੇ। ਗੁਰੂ ਨਾਨਕ ਨਿਰੰਕਾਰ ਗੁਰੂ ਨਾਨਕ ਨੂੰ ਹੀ ਆਖਾਂਗੇ ਨਾ। ਬਾਬਾ ਨਾਨਕ, ਬਾਬਾ ਸ਼ਬਦ ਗੁਰੂ ਨਾਨਕ ਸਾਹਿਬ ਜੀ ਨਾਲ ਹੀ ਵਰਤਿਆ ਜਾਂਦਾ ਨਾ। ਇਸੇ ਤਰ੍ਹਾਂ ਪਿਤਾ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨਾਲ ਤਾਂ ਵਰਤਿਆ ਜਾਂਦਾ ਆ ਕਿਉਂਕਿ ਪਿਤਾ ਬਣਨ ਵਾਸਤੇ ਨਾ, ਪੰਥ ਦੇ ਪਿਤਾ ਬਣਨ ਵਾਸਤੇ ਆਪਣੇ ਲਾਲਾਂ ਨੂੰ ਵਾਰ ਦਿੱਤਾ। To become the father of the Qaum, Guru Gobind Singh Ji gave his sons. That is why you know him as your father. That is why you say Kalgitar Pita. ਖੈਰ ਬਾਬਾ ਜੁਝਾਰ ਸਿੰਘ ਜੀ ਆਉਂਦੇ ਨੇ। ਆਓ ਪਿਆਰਿਓ, ਭਾਵੇਂ ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ, ਮੇਰੇ ਮਨ 'ਚ ਸੀ ਆਪਾਂ ਕੁਝ ਕੁ ਜਿਹੜੀਆਂ ਪੰਕਤੀਆਂ ਨੇ ਉਹ ਸਰਵਣ ਕਰ ਲਈਏ ਗੁਰਪ੍ਰਤਾਪ ਸੂਰਜ ਵਿੱਚੋਂ। I want to bring a little bit of ਗੁਰਪ੍ਰਤਾਪ ਸੂਰਜ। ਮੈਨੂੰ ਪਤਾ ਹੈ ਸਮਾਂ ਹੋ ਗਿਆ ਹੈ ਜੀ, ਮੈਨੂੰ ਮਾफ़ ਜ਼ਰੂਰ ਕਰਿਓ, ਮੈਂ ਤੁਹਾਡਾ ਸਮਾਂ ਵੱਧ ਲੈ ਰਿਹਾ, ਪਰ ਇਹ ਅਖੀਰਲਾ ਦੀਵਾਨ ਹੈ ਇਸ ਫੇਰੀ ਦਾ। ਫਿਰ ਪਤਾ ਨਹੀਂ ਮਹਾਰਾਜ ਨੂੰ ਕਦੋਂ ਪਾਇਆ। I know that the time has come. We're going to go a little bit through ਬਾਬਾ ਜੁਝਾਰ ਸਿੰਘ ਜੀ's battle. ਮੈਂ ਬੇਨਤੀ ਕਰਾਂ ਥੋੜ੍ਹਾ ਟਿਕਾ ਕੇ, ਬਸ 5-10 ਮਿੰਟਾਂ ਦੀ ਗੱਲ ਹੋਰ ਹੈ। Let us sit, concentrate, take our minds to the battlefield. ਬਾਬਾ ਜੁਝਾਰ ਸਿੰਘ is standing there. ਬਾਬਾ ਜੁਝਾਰ ਸਿੰਘ is asking for ਆਗਿਆ to go into the battlefield. ਆਓ ਜਿਵੇਂ ਬਾਬਾ ਜੁਝਾਰ ਸਿੰਘ ਜੀ ਆਗਿਆ ਮੰਗ ਕੇ ਜੰਗ ਵਿੱਚ ਜਾਂਦੇ ਆ, ਉਹ ਆਪਾਂ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੀਏ। ਸਾਰੀ ਸੰਗਤ ਆਪਣੇ ਸੁਰ ਤੇ ਬਿਰਤੇ ਚਮਕੌਰ ਦੀ ਗੜੀ ਵਿੱਚ ਲੈ ਕੇ ਜਾਈਏ। ਪਿਆਰ ਸਤਿਕਾਰ ਨਾਲ ਗੱਜ ਕੇ ਆਖੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ ਪੰਛ ਸਿੰਘ ਨਿਕਸੇ ਤਿਨ ਸੰਗ। ਪਿਆਰਿਓ, ਉਸ ਵੇਲੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ। ਬਾਬਾ ਜੁਝਾਰ ਸਿੰਘ ਜੀ ਨੇ, ਪਿਤਾ ਜੀ ਮੈਨੂੰ ਆਗਿਆ ਦਿਓ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ, ਹਮ ਦੇਤੇ हैं खंजर, इसे शमशीर समझना, नेजे की जगह दादे का तुम तीर समझना। गुरु गोबिंद सिंह जी महाराज ड्रेसेस बाबा जुझार सिंह in all of the weapons। सच्चे पातशाह जी ਪੰਜਾਂ ਦੇ ਜੱਥੇ ਦੇ ਜਥੇਦਾਰ ਬਣਾ ਕੇ ਆਪਣੇ ਇਸ ਦੂਸਰੇ ਲਾਲ ਨੂੰ ਚਮਕੌਰ ਦੀ ਗੜੀ ਵਿੱਚੋਂ ਬਾਹਰ ਭੇਜਦੇ ਆ। ਮਹਾਰਾਜ sends the second son into the thick of the battlefield। ਬਾਬਾ ਜੁਝਾਰ ਸਿੰਘ ਜੀ ਦੇ ਆਲੇ ਦੁਆਲੇ 50 ਸਿੰਘਾਂ ਦਾ ਜਥਾ ਹੈ। ਜਿਨ ਚਿਤ ਚਾਓ ਕਰਨ ਕੋ ਜੰਗ। ਉਹਨਾਂ ਦੇ ਚਿੱਤ ਦੇ ਵਿੱਚ ਚਾਹ ਹੈ, ਗਗਨ ਤੇ ਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ दाओ। अंदर चाह जागया है। Those great sons of Guru Gobind Singh, they are leaping into the battlefield with the desire to sacrifice themselves। ਹਾਂਜੀ, ਪ੍ਰਥਮ ਤੁਫੰਗਨ ਕੀ ਕਰ ਮਾਰ। ਸਭ ਤੋਂ ਪਹਿਲਾਂ ਗੁਰਮੁਖ ਪਿਆਰਿਓ, ਉਸ ਵੇਲੇ ਬੰਦੂਕਾਂ ਦੀ ਮਾਰ ਚੱਲੀ ਹੈ ਮੁਗਲਾਂ ਵੱਲੋਂ। The Mughals are firing their guns towards these sons of Guru Gobind Singh ਜੀ। ਮਾਰ ਮਾਰ ਕਰ ਪਰੇ ਜੁਝਾਰ। ਉਸ ਵੇਲੇ ਗੁਰਮੁਖ ਪਿਆਰਿਓ, ਇਧਰੋਂ ਮੁਗਲ ਜਿਹੜੇ ਆ ਉਹ ਬੰਦੂਕਾਂ ਦਾ ਫਾਇਰ ਕਰਦੇ ਆ, ਇਧਰੋਂ ਜਿਹੜੇ ਗੁਰੂ ਕੇ ਲਾਲ ਨੇ ਉਹ ਆਪਣੀਆਂ ਬੰਦੂਕਾਂ ਵਿੱਚੋਂ ਮਾਰ ਮਾਰ ਕੇ ਇਹਨਾਂ ਮੁਗਲਾਂ ਨੂੰ ਪਰੇ ਕਰਦੇ ਨੇ। ਬਾਬਾ ਜੁਝਾਰ ਸਿੰਘ ਜੀ ਬਹੁਰ ਤੜਾ ਤੜ ਛੋੜ ਤਮਾਚੇ। ਪਿਸਤੌਲਾਂ ਦੇ ਉਸ ਵੇਲੇ ਤੜਾ ਤਾੜ ਕਰਕੇ ਗੋਲੀਆਂ ਚੱਲਦੀਆਂ ਨੇ। You can hear the sound of the battlefield। ਤੜਾ ਤਾੜ, the bullets are flying as Guru Gobind Singh Ji second son jumps into the battlefield। ਹਾਂਜੀ, ਸਤਿਗੁਰ ਕੋ ਰੁਖ ਪਿਖ ਰਿਸ ਰਾਚੇ। ਉਸ ਵੇਲੇ ਨਾ ਜਦੋਂ ਵੀ ਇਹ ਮੁਗਲ ਮਹਾਰਾਜ ਜੀ ਵੱਲ ਦੇਖਦੇ ਆ ਤੇ ਇਹ ਗੁੱਸੇ ਨਾਲ ਭਰੇ ਜਾਂਦੇ ਆ, ਤੇ ਜਦੋਂ ਸਿੰਘ ਮਹਾਰਾਜ ਜੀ ਵੱਲ ਤੱਕਦੇ ਆ ਤੇ ਹੋਰ ਜੂਝਣ ਦਾ ਦਾ ਆਉਂਦਾ ਹੈ। When the Singhs see Guru Gobind Singh Ji Maharaj standing from the top of the tower, they get filled, ਨਿਸ਼ਚੈ ਕਰ ਆਪਣੀ ਜੀਤ ਕਰੋ। They get filled with that power of Guru Gobind Singh Ji. They jump into the field of battle like hungry lions। ਹਾਂਜੀ, ਅਪਰ ਉਪਾਏ ਨਾ ਕੋ ਬਣ ਆਵੇ। ਉਸ ਵੇਲੇ ਉਹਨਾਂ ਨੂੰ ਪਤਾ ਆ ਕਿ ਬਸ ਹੁਣ ਆਪਾਂ ਮੈਦਾਨੇ ਜੰਗ ਦੇ ਵਿੱਚ ਆਪਣੇ ਆਪ ਨੂੰ ਵਾਰਨਾ ਹੈ। ਪ੍ਰਭੂ ਸਨਮੁਖ ਹੋਏ ਸੀਸ ਚੜਾਵੇ। ਸੱਚੇ ਪਾਤਸ਼ਾਹ ਜੀ ਦੀਆਂ ਅੱਖਾਂ ਦੇ ਸਾਹਮਣੇ, ਮਹਾਰਾਜ ਜੀ ਦੇ ਨੇਤਰ ਕਮਲਾਂ ਦੇ ਸਾਹਮਣੇ ਅਸੀਂ ਆਪਣੇ ਸੀਸ ਇਸ ਪੰਥ ਵਾਸਤੇ ਵਾਰਨੇ ਆ। all of those things are determined to give their heads for the Guru ਪੰਥ। ਹਾਂਜੀ, ਮ੍ਰਿਗ ਚੁੰਡਨ ਮਹਿ ਕੇ ਹਰ ਫਿਰੈ। ਕਵੀ ਰਾਜ ਕਹਿੰਦੇ ਨੇ ਇਸ ਤਰ੍ਹਾਂ ਲੱਗਦੇ ਨੇ ਬਾਬਾ ਜੁਝਾਰ ਸਿੰਘ
ਜਿਵੇਂ ਹਰਨਾਂ ਦੀ ਡਾਰ ਦੇ ਵਿੱਚ ਇੱਕ ਭੁੱਖਾ ਸ਼ੇਰ ਆ ਗਿਆ ਹੋਵੇ, ਬਾਬਾ ਜੁਝਾਰ ਸਿੰਘ in the middle of the enemies, he looks like a lion in the middle of deers। ਹਾਂਜੀ, ਨਿਰਭੈ ਵੀਰ ਕਹੇ ਤਰਾਸ ਨਾ ਧਰੈ। ਕਿਸੇ ਤੋਂ ਵੀ ਡਰਦੇ ਨੇ ਬਾਬਾ ਜੁਝਾਰ ਸਿੰਘ, ਬਿਲਕੁਲ ਨਿਰਭੈ ਹੋ ਕੇ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਦੇ ਆਹੂ ਲਾਉਂਦੇ ਆ। ਬਾਬਾ ਜੁਝਾਰ ਸਿੰਘ ਜੀ fiercely fights against the Mughal forces। ਹਾਂਜੀ, ਪ੍ਰਾਣ ਬਚੈ ਇਹ ਲਾਲਚ ਛੋਰਾ। ਅੰਦਰ ਕੋਈ ਲਾਲਚ ਨਹੀਂ ਕਿ ਸਾਡਾ ਸਰੀਰ, ਸਾਡੇ ਪ੍ਰਾਣ ਬਚ ਜਾਣੇ, ਸਭ ਛੱਡ ਦਿੱਤਾ ਹੈ। ਮਾਰਹੇ ਅਗਰ ਪਰੈ ਰਿਪ ਔਰਾ। ਬਸ ਹੁਣ ਹੋਰ ਜਿਹੜੇ ਸਾਹਮਣੇ ਆਉਂਦੇ ਆ ਉਹਨਾਂ ਨੂੰ ਮਾਰਨ ਵਾਸਤੇ ਬਾਬਾ ਜੁਝਾਰ ਸਿੰਘ ਜੀ ਅਗਾਂਹ ਨੂੰ ਵਧਦੇ ਆ। ਬਾਬਾ ਜੁਝਾਰ ਸਿੰਘ ਜੀ is going further and further। ਬਾਬਾ ਜੁਝਾਰ ਸਿੰਘ is going more and more। ਬਾਬਾ ਜੁਝਾਰ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ, ਕਹਿੰਦੇ ਲਾਲ 4 ਕਦਮ ਆਪਣੇ ਇਹ ਵੱਡੇ ਵੀਰ ਤੋਂ ਅਗਾਂਹ ਹੋ ਕੇ ਸ਼ਹੀਦ ਹੋਣਾ ਹੈ। I don't want you to die. I don't want you to give your life before. I want you to go 4 steps beyond your brother। ਖੈਰ ਪਿਆਰਿਓ, ਮੈਂ ਇਹਨੂੰ ਸੰਖੇਪ ਵਿੱਚ, ਕਿਉਂਕਿ ਇਹ ਪ੍ਰਸੰਗ ਜਿਹੜਾ ਆ ਇਹਨੂੰ ਆਪਾਂ ਸਰਵਣ ਕਰਾਂਗੇ, ਸਮੇਂ ਦੀ ਲੋੜ ਹੈ। ਮੈਂ ਦੇਖ ਰਿਹਾ ਕਿ ਕੁਝ ਸੰਗਤਾਂ ਜਿਹੜੀਆਂ ਉਹ ਉਤਾਵਲੀਆਂ ਨੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਇਸ ਨੂੰ ਸਮੇਟ ਕੇ ਆਪ ਜੀ ਤੋਂ ਖਿਮਾ ਦਾ ਜਾਚਕ ਹੋਵਾਂਗਾ। ਥੋੜ੍ਹੇ ਜਿਹੇ 1-2 ਹੋਰ ਪੰਕਤੀਆਂ ਦੀ ਆਪਾਂ ਵਿਚਾਰ ਸੁਣੀਏ। ਹਾਂਜੀ, ਯੋ ਗਰਜਤ ਹੈ ਸਿੰਘ ਜੁਝਾਰੇ। ਇਸ ਤਰ੍ਹਾਂ ਬਾਬਾ ਜੁਝਾਰ ਸਿੰਘ ਜੀ ਜੂਝਦੇ ਹਨ। ਥਿਰੈ ਨਾ ਰਿਪ ਇਤ ਉਤ ਦੈ ਟਾਰੇ। ਜਦੋਂ ਬਾਬਾ ਜੁਝਾਰ ਸਿੰਘ ਜੀ ਜੂਝਦੇ ਆ ਨਾ, ਉਸ ਵੇਲੇ ਕੋਈ ਵੀ ਸਾਹਮਣੇ ਖੜਾ ਨਹੀਂ ਹੁੰਦਾ। ਬਾਬਾ ਜੁਝਾਰ ਸਿੰਘ ਜੀ is fighting so ferociously, no Mughal can stand before ਬਾਬਾ ਜੁਝਾਰ ਸਿੰਘ ਜੀ। ਪਹੁੰਚ ਜਾਏ ਪਰ ਸ਼ਸਤਰ ਚਲਾਵਹਿ। ਜਿਹੜਾ ਵੀ ਨੇੜੇ ਆ ਜਾਂਦਾ ਬਾਬਾ ਜੁਝਾਰ ਸਿੰਘ ਜੀ ਇੱਕੋ ਵਾਰ ਨਾਲ ਉਹਨੂੰ ਝਟਕਾ ਦਿੰਦੇ ਆ। anyone who comes near ਬਾਬਾ ਜੁਝਾਰ ਸਿੰਘ ਜੀ finishes him straight away। ਹਾਂਜੀ, ਇੱਕ ਤੇ ਦੁਆ ਕਰ ਧਰਨ ਗਿਰਾਵਹਿ। ਜਿਹੜੇ ਆਉਂਦੇ ਨੇ ਨਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੂੰ ਇੱਕ ਦੇ 2 ਟੋਟੇ ਕਰ ਕਰਕੇ ਬਾਬਾ ਜੁਝਾਰ ਸਿੰਘ ਜੀ ਝਟਕਾਈ ਜਾਂਦੇ ਆ। anyone who comes near ਬਾਬਾ ਜੁਝਾਰ ਸਿੰਘ ਜੀ cuts them into 2। ਹਾਂਜੀ, ਮਾਰ ਮਾਰ ਕਰ ਤੁਰਕ ਹਜ਼ਾਰੋ। ਹਜ਼ਾਰਾਂ ਹੀ ਤੁਰਕਾਂ ਦੇ ਲਾਸ਼ਾਂ ਦੇ ਢੇਰ ਲਾ ਦਿੱਤੇ ਬਾਬਾ ਜੀ ਨੇ। ਬਾਬਾ ਜੀ has fought against hundreds of thousands of the Mughals। ਹਾਂਜੀ, ਇਤ ਉਤ ਫਿਰ ਘੇਰੇ ਦਿਸ਼ ਚਾਰੋ। ਚਾਰੇ ਪਾਸਿਆਂ ਤੋਂ ਆ ਕੇ ਬਾਬਾ ਜੀ ਨੂੰ ਘੇਰਦੇ ਆ, ਪਰ ਬਾਬਾ ਜੀ ਫੇਰ ਲੜੀ ਜਾ ਰਹੇ ਆ। ਬਾਬਾ ਜੀ is surrounded on all 4 corners। ਪਿਆਰਿਓ, ਕੀ ਹੁੰਦਾ ਆ ਕਿ ਸਭ ਤੋਂ ਪਹਿਲਾਂ ਜਿਹੜੇ 5 ਸਿੰਘ ਬਾਬਾ ਜੀ ਦੇ ਨਾਲ ਨੇ, ਉਹਨਾਂ ਨੂੰ ਮੁਗਲ ਜਿਹੜੇ ਸ਼ਹੀਦ ਕਰ ਦਿੰਦੇ ਆ। the 5 Singhs with ਬਾਬਾ ਜੀ, they die fighting against the enemy। ਫਿਰ ਗੁਰਮੁਖ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਦੇ ਦੂਸਰੇ ਲਾਲ ਨੂੰ ਚਾਰੇ ਪਾਸਿਆਂ ਤੋਂ ਮੁਗਲ ਫੌਜ ਦਾ ਘੇਰਾ ਪੈ ਜਾਂਦਾ ਆ। ਬਾਬਾ ਜੁਝਾਰ ਸਿੰਘ ਜੀ is surrounded on all 4 corners। ਪਿਆਰਿਓ, ਬਾਬਾ ਜੁਝਾਰ ਸਿੰਘ ਜਦੋਂ ਜੂਝਦਿਆਂ ਪਹਿਲਾ ਤੀਰ ਆ ਕੇ ਸੀਨੇ ਵਿੱਚ ਲੱਗਦਾ ਹੈ ਤੇ ਪਿਤਾ ਜੀ ਵੱਲ ਨੂੰ ਮੁੱਖ ਕੀਤਾ। when the first arrow comes and hits ਬਾਬਾ ਜੁਝਾਰ ਸਿੰਘ ਜੀ chest, ਬਾਬਾ ਜੁਝਾਰ ਸਿੰਘ ਜੀ looks up towards the tower। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਵੇਲੇ ਜਦੋਂ ਵੇਖਿਆ ਮੇਰਾ ਦੂਸਰਾ ਲਾਲ ਸ਼ਹੀਦ ਹੋ ਗਿਆ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਵੇਖਦੇ ਪਏ ਸਨ। ਕਲਗੀਆਂ ਵਾਲੇ ਪਾਤਸ਼ਾਹ ਨੇ ਜੈਕਾਰਾ ਛੱਡਿਆ, ਜਿਸ ਜੈਕਾਰੇ ਨੇ ਸਾਰੇ ਅੰਬਰ ਨੂੰ ਗੂੰਜਣ ਲਾ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਹਿਰਾ ਔਰ ਜੈਕਾਰਾ when he saw ਬਾਬਾ ਜੁਝਾਰ ਸਿੰਘ ਜੀ। when the first arrow hit, ਬਾਬਾ ਜੁਝਾਰ ਸਿੰਘ ਜੀ is falling now in the battlefield। hundreds of arrows come, hundreds of bullets come। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ rose out at that moment। ਕਲਗੀਧਰ ਪਾਤਸ਼ਾਹ ਮਹਾਰਾਜ ਨੇ 2 ਹੱਥ ਜੋੜੇ। ਮਹਾਰਾਜ ਨੇ ਆਖਿਆ, ਜਿਸ ਕੀ ਬਸਤ ਤਿਸ ਆਗਿਆ ਰੱਖੈ, ਪ੍ਰਭ ਕੀ ਆਗਿਆ ਮਾਨੈ ਮੱਥ ਹੈ। ਤੇ ਤੁਹਾਡੇ ਵੱਲ ਵੇਖ ਕੇ ਪਤਾ ਕੀ ਆਖਿਆ, ਅਗਲੀਆਂ ਪੰਕਤੀਆਂ ਕੀ ਨੇ, ਉਸ ਤੇ ਚੌਗਨ ਕਰੇ ਨਿਹਾਲ ਨਾਨਕ ਸਾਹਿਬ। 2 ਚਲੇ ਗਏ ਨੇ ਤੇ 2 ਚਲੇ ਜਾਣੇ ਆ ਤੇ ਹਜ਼ਾਰਾਂ ਰਹਿ ਜਾਣੇ ਆ। 2 ਚਲੇ ਗਏ ਆ, ਦੋਵਾਂ ਨੇ ਚਲੇ ਜਾਣਾ ਆ ਤੇ ਹਜ਼ਾਰਾਂ ਨੇ ਰਹਿ ਜਾਣਾ। 2 have left, 2 are going to leave and thousands will be left। ਬਾਬਾ ਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ। ਗੁਰਮੁਖ ਪਿਆਰਿਓ, ਇਹ ਆਪ ਜੀ ਸਾਰਿਆਂ ਦਾ ਇਤਿਹਾਸ ਹੈ। ਮੈਂ ਤਾਂ ਕਿਉਂਕਿ ਕੱਲ੍ਹ ਬਾਬਾ ਜੁਝਾਰ ਸਿੰਘ ਜੀ ਦਾ ਆਗਮਨ ਪੁਰਬ ਸੀ, ਤਾਂ ਉਸ ਯੋਧੇ ਸੂਰਬੀਰ ਦਾ ਇਤਿਹਾਸ ਸਿੰਘ ਕਹਿੰਦੇ ਸੀਗੇ ਕਿ ਜ਼ਰੂਰ ਸਰਵਣ ਕਰਾਉਣਾ ਆ। ਮੈਂ ਕੁਝ ਕੁ ਪੰਕਤੀਆਂ ਗੁਰਪ੍ਰਤਾਪ ਵਿੱਚੋਂ ਆਪ ਜੀ ਨਾਲ ਸਾਂਝੀਆਂ ਕਰ ਸਕਾਂ। ਇਹ ਤਾਂ ਹੈ ਕਿਉਂਕਿ ਜਦੋਂ ਇੱਕ ਦੀਵਾਨ ਹੁੰਦਾ, ਲੜੀ ਜਿਹੜੀ ਆ ਉਹ ਜੋੜਨੀ ਥੋੜ੍ਹੀ ਔਖੀ ਹੁੰਦੀ ਆ। when you have just one diwan at one place, it is hard to make a ladi to join up। so I had to recap it a little bit।
पर मैं एक बेनती करांगा, मैं जदों भी शहीदी साका सुणाउंदा ये बेनती करदा हाँ, ਸਿੰਘੋ ਤੁਹਾਡੇ ਸਿਰਾਂ ਉੱਤੇ ਇਹ ਦਸਤਾਰਾਂ, ਇਹ ਕੇਸਕੀਆਂ, ਇਹ ਦਮਾਲੇ, ਭੈਣੋ ਮਤਾਵੋ ਆਪ ਜੀ ਦੇ ਸਿਰਾਂ ਉੱਤੇ ਕੇਸਕੀਆਂ, ਆਪ ਜੀ ਦੇ ਸੀਸ 'ਤੇ ਜਿਹੜੀਆਂ ਚੁੰਨੀਆਂ ਦੁਪੱਟੇ ਸੱਜਦੇ ਆ, ਇਹ ਕੱਪੜੇ ਦੇ ਨਹੀਂ ਬਣੇ। ਇਹ ਜਿਹੜੀਆਂ ਦਸਤਾਰਾਂ ਨੇ ਸਿੰਘੋ ਮਤਾਵੋ ਭੈਣੋ ਆਪ ਜੀ ਦੇ ਸਿਰਾਂ 'ਤੇ ਕੇਸਕੀਆਂ ਅਤੇ ਚੁੰਨੀਆਂ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੇ ਆਂਦਰਾਂ ਦੇ ਹਾਰ ਬਣੇ ਹੋਏ ਨੇ। Oh my brothers, your turbans, your dastars, your damale, oh my sisters, the keskiyan and the dupatte upon your heads, they are not made out of any type of kapda, they are made out of the garland of the blood and the insides of Guru Gobind Singh Ji's sons. इन्हां दस्तारां उत्ते, इन्हां केसकियां उत्ते, इन्हां दुपट्टियां उत्ते रंग चिट्टा नीला ਜਾਂ ਕਾਲਾ ਨਹੀਂ, ਇਹਨਾਂ ਉੱਤੇ ਰੰਗ ਹੈ ਬਾਬਾ ਜੁਝਾਰ ਸਿੰਘ ਜੀ ਦੇ ਖੂਨ ਦਾ, ਤੇ ਇਹ ਰੰਗ ਕਦੇ ਫਿੱਕਾ ਨਹੀਂ ਪੈ ਸਕਦਾ। The colour upon your turbans, the colour upon your keskiyaan, the colour upon your chunniyan, the colour upon your keskiyaan, dumalle, dastaran upon your turbans, that colour is not yellow or blue or white. That colour is the colour of Guru Gobind Singh Ji's son's blood. ਮਹਾਰਾਜ ਕਿਰਪਾ ਕਰੇ ਸਿੰਘੋ, ਜਦੋਂ ਕਿਤੇ ਦਸਤਾਰਾਂ ਸਜਾਉਂਦੇ ਹੋਈਏ ਨਾ, ਭਾਵਨਾ ਨਾਲ ਇਹਨਾਂ ਵੱਲ ਵੇਖੀਏ, ਕਿਤੇ ਉਹ ਅਗੰਮੀ ਖੂਨ ਦਾ ਚਮਕਾਰਾ ਸਾਨੂੰ ਵੀ ਦਿਸੇ। Look towards your turbans as you tie them neatly in the morning. May you see the blood of Guru Gobind Singh Ji's sons shining back at you. ਖੈਰ ਪਿਆਰਿਓ, ਇਹ ਇਸ ਫੇਰੀ ਦਾ ਅਖੀਰਲਾ ਦੀਵਾਨ ਸੀ। ਮੈਂ ਆਪਣੇ ਸਮੇਂ ਤੋਂ ਤਕਰੀਬਨ 12 ਕੁ ਮਿੰਟ ਉਹ ਜਿਹੜੀ ਪਿੱਛੇ ਪ੍ਰਚਾਰਕਾਂ ਦੀ ਘੜੀ ਆ ਉਹਦੇ 'ਤੇ ਲੈ ਗਿਆ। ਵੈਸੇ ਆਹ ਜਿਹੜੀ ਆਪਣੀ ਘੜੀ ਆ ਇਹ ਉਹ 17 ਮਿੰਟ ਕਹਿ ਰਹੀ ਹੈ, 15 ਮਿੰਟ ਕਹਿ ਰਹੀ ਹੈ, ਅਤੇ ਉਹ ਤਾਂ ਚਲੋ ਨੈਚੁਰਲੀ 4 ਮਿੰਟ ਅੱਗੇ ਹੀ ਹੁੰਦੀ ਆ ਹਰੇਕ ਗੁਰਦੁਆਰੇ 'ਚ। ਅਤੇ ਮੈਂ ਇੱਕ ਬੇਨਤੀ ਆਪ ਜੀ ਨੂੰ ਸਾਰਿਆਂ ਨੂੰ ਕਰਾਂਗਾ, ਦਿਸ ਇਜ਼ ਮਾਈ ਲਾਸਟ ਦੀਵਾਨ ਆਫ ਦਿਸ ਫੇਰੀ ਆਫ ਦਿਸ ਟੂਰ ਇਨ ਮਲੇਸ਼ੀਆ। ਮੈਂ ਸਾਰੀ ਸੰਗਤ ਤੋਂ ਹੱਥ ਜੋੜ ਕੇ, ਭੁੱਲ ਚੁੱਕ ਹੋ ਗਈਆਂ ਹੋਣਗੀਆਂ ਨਹੀਂ, ਹੋਈਆਂ ਨੇ, ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਨੇ, ਮੈਨੂੰ ਅਣਜਾਣ ਸਮਝ ਕੇ ਮਾफ़ ਕਰ ਦੇਣਾ। ਮੈਂ ਇੱਕ ਅਰਦਾਸ ਕਰਦਾ ਹਾਂ, ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰੋ, ਆਪਣੇ ਸਿੱਖਾਂ ਵਿੱਚ ਪੁਰਾਣੇ ਸਿੱਖਾਂ ਵਾਲਾ ਪਿਆਰ ਭਰੋ, ਇੱਕ ਦੂਜੇ ਨੂੰ ਨਫ਼ਰਤ ਦੀ ਨਜ਼ਰ ਨਾਲ ਨਾ ਦੇਖੀਏ, ਇੱਕ ਦੂਜੇ ਨੂੰ ਅੰਮ੍ਰਿਤ ਦੇ ਰੰਗ ਵਿੱਚ ਵੇਖੀਏ। ਕਲਗੀਆਂ ਵਾਲੇ ਬਖਸ਼ਿਸ਼ ਕਰਨ। I do ਅਰਦਾਸ here on this stage with you all present, ਸਾਧ ਸੰਗਤ ਜੀ, and in the presence of Guru Gobind Singh Ji. O Guru Gobind Singh Ji Maharaj, please bless us that we do not see each other through the colour of hate, we see each other through the colour of Amrit. That is my last, I can't say message, that is my last request, my beinti to the Sangat. ਹੱਥ ਜੋੜ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਸਿੰਘਾਂ ਨੇ ਲਾਈਵ ਪ੍ਰਸਾਰਨ ਕੀਤਾ ਆ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਹ ਸਾਰੇ ਦੀਵਾਨ ਉਲੀਕੇ ਆ, ਗੁਰੂ ਕੇ ਵਜ਼ੀਰ ਸਾਹਿਬਾਨ, ਅਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਅਨੇਕ ਪ੍ਰਕਾਰ ਦੀ ਸੇਵਾ ਕੀਤੀ। ਆਪ ਝੰਗੀ ਕੱਲ੍ਹ ਪਹਿਲੀ ਵਾਰ ਸਟੇਜ 'ਤੇ ਬੈਠ ਕੇ ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਦਾ ਪਾਠ ਕੀਤਾ ਸਟੇਜ 'ਤੇ। ਇਹ ਛੋਟੀ ਗੱਲ ਨਹੀਂ ਹੈ, ਮੈਂ ਤਾਂ ਸਟੇਜ 'ਤੇ ਕਹਿ ਰਿਹਾ, ਇਹ ਤੁਹਾਡੇ ਬੱਚੇ ਤਿਆਰ ਹੋ ਰਹੇ ਆ। ਮੈਨੂੰ ਖੁਸ਼ੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ਾਂ ਕਰ ਰਹੇ ਨੇ, ਇੱਦੋਂ ਵੱਡੀ ਮੈਨੂੰ ਖੁਸ਼ੀ ਹੋਈ ਹੋ ਨਹੀਂ ਸਕਦੀ। This child of the Sangat for the first time went on stage and read Gurpratap Suraj yesterday with the grace of Guru Gobind Singh Ji Maharaj. ਇਹ ਕੌਮ ਖਤਮ ਨਹੀਂ ਹੋ ਸਕਦੀ। ਮਹਾਰਾਜ ਕਿਰਪਾ ਕਰੇ, ਭੁੱਲਾਂ ਨਾ ਚਿਤਾਰਨੀਆਂ, ਗੁਰੂ ਫਤਿਹ ਪ੍ਰਵਾਨ ਕਰਨੀ ਜੀ। Let us all join together and say the Guru Fateh. ਸਾਰੀ ਸੰਗਤ ਸੀਸ ਝੁਕਾਉਂਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਬਾਬਾ ਜੁਝਾਰ ਸਿੰਘ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖਦਿਆਂ ਪਿਆਰ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿੱਖ ਹੈਰੀਟੇਜ ਮੰਥ ਨੂੰ ਸੈਲੀਬ੍ਰੇਟ ਕਰਦੇ ਹਾਂ ਬਰੈਂਪਟਨ 'ਚ ਵੱਖ-ਵੱਖ ਲੋਕੇਸ਼ਨਸ ਤੇ ਇਵੈਂਟ ਆਰਗੇਨਾਈਜ਼ ਕੀਤੇ ਜਾ ਰਹੇ ਨੇ। ਬੀਤੇ ਦਿਨੀ ਇਵੈਂਟ ਆਰਗੇਨਾਈਜ਼ ਕੀਤਾ ਗਿਆ ਫਾਇਰ ਸਾਈਡ ਵਿਦ ਫਤਿਹ। ਕੀ ਕੁਝ ਖਾਸ ਰਿਹਾ ਤੇ ਕੀ ਮਕਸਦ ਰਿਹਾ ਇਸ ਦਾ, ਪੇਸ਼ ਹੈ ਇੱਕ ਖਾਸ ਰਿਪੋਰਟ।
ਸਿੱਖ ਹੈਰੀਟੇਜ ਮੰਥ ਫਾਊਂਡੇਸ਼ਨ ਵੱਲੋਂ ਬਰੈਂਪਟਨ ਦੀ ਪੀਲ ਆਰਟ ਗੈਲਰੀ ਮਿਊਜ਼ੀਅਮ ਐਂਡ ਆਰਕਾਈਵਸ ਦੇ ਨਾਲ ਮਿਲ ਕੇ 3rd ਐਨੂਅਲ ਸਿੱਖ ਹੈਰੀਟੇਜ ਮੰਥ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਬਰੈਂਪਟਨ ਦੀ ਵੱਖ-ਵੱਖ ਲੋਕੇਸ਼ਨਸ ਤੇ ਆਰਗੇਨਾਈਜ਼ ਕੀਤੇ ਗਏ ਇਵੈਂਟਸ ਰਾਹੀਂ ਲੋਕਾਂ ਨੂੰ ਆਪਣੇ ਆਈਡੀਆਜ਼, ਟ੍ਰੈਡੀਸ਼ਨਸ ਅਤੇ ਕਲਚਰ ਨੂੰ ਸੈਲੀਬ੍ਰੇਟ ਕਰਨ ਦਾ ਮੌਕਾ ਮਿਲ ਰਿਹਾ ਹੈ। ਬਰੈਂਪਟਨ ਦੇ ਵਿੱਚ ਆਰਗੇਨਾਈਜ਼ ਕੀਤੇ ਗਏ ਇਵੈਂਟਸ ਵਿੱਚੋਂ ਇੱਕ ਇਵੈਂਟ ਹੈ ਫਾਇਰ ਸਾਈਡ ਵਿਦ ਫਤਿਹ ਡੋ। ਸੋ ਫਤਿਹ ਸਿੰਘ ਇੱਕ ਨੌਜਵਾਨ ਟੋਰਾਂਟੋ ਦੇ ਬੇਸਡ ਇੱਕ ਰੈਪਰ, ਆਰਟਿਸਟ, ਸਿੰਗਰ, ਪ੍ਰੋਡਿਊਸਰ ਸਾਰਾ ਕੁਛ ਨੇ ਅਤੇ ਹੁਣੇ ਰੀਸੈਂਟਲੀ ਉਹਨੇ UK ਵਿੱਚ ਬ੍ਰਿਟਿਸ਼ ਅਵਾਰਡ ਵਿੱਚ ਨੋਮੀਨੇਸ਼ਨ ਵੀ ਉਹਨਾਂ ਦੀ ਹੋਈ ਆ 2-3 ਕੈਟਾਗਰੀਜ਼ ਵਿੱਚ। ਸੋ ਜਦੋਂ ਸਾਡੇ ਯੰਗਸਟਰਸ ਨੂੰ ਉਹ ਦੇਖਦੇ ਆ ਵੀ ਕੋਈ ਯੰਗ ਸਕਸੈਸਫੁਲ ਨੌਜਵਾਨ ਸਪੈਸ਼ਲੀ ਇਸ ਖੇਤਰ ਵਿੱਚ ਉਹ ਸਕਸੈਸਫੁਲ ਹੁੰਦੇ ਆ, ਉਹਨਾਂ ਨੂੰ ਵੀ ਫਿਰ ਗਾਹਾਂ ਦੀ ਗਾਹਾਂ ਇੰਸਪੀਰੇਸ਼ਨ ਮਿਲਦੀ ਆ ਵੀ ਉਹ ਵੀ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਨੇ, ਉਹ ਸਕਸੈਸਫੁਲ ਹੋ ਸਕਦੇ ਨੇ। ਅਤੇ ਖਾਸ ਕਰਕੇ ਜਿਵੇਂ ਸਾਡੇ ਸਿੱਖ ਭਾਈਚਾਰੇ ਵਿੱਚ ਤੁਸੀਂ ਦੇਖੋ ਵੀ ਕੋਈ ਦਮਾਲਾ ਪਾ ਕੇ ਲੰਬੀ ਦਾੜੀ ਦੇ ਨਾਲ ਉਹ ਸਕਸੈਸ ਇੰਨੀ ਉਹ ਰੀਚ ਕਰ ਸਕੇ ਤਾਂ ਉਹ ਬਹੁਤ ਵਧੀਆ ਗੱਲ ਆ ਸਾਡੇ ਲਈ। So I think Fateh is very important for the youth because he's a very visible Sikh. So when you see him, you think Sikh person, right? And I think that's good for the music industry and for the youth because they're being inspired by somebody who looks like them and who they can relate with. And when you see that kind of person up there on this level of fame and success, it inspires the youth to be themselves, and it kind of gives them the message that they can look like whatever they want to and still get to that level of success. ਮੈਨੂੰ ਲੱਗਦਾ ਜਿਵੇਂ ਜਿਹੜੀ ਯੂਥ ਆ ਜਿਹੜੇ ਯੰਗ ਬੰਦੇ ਨੂੰ ਦੇਖਦੇ ਆ ਉਹ ਕਨੈਕਟ ਕਰ ਸਕਦੇ ਉਹਨਾਂ ਦੇ ਨਾਲ। ਸੋ ਜਿਵੇਂ ਫਤਿਹ ਆ, ਮੈਨੂੰ ਯਾਦ ਆ ਜਦੋਂ ਪਹਿਲਾਂ ਆਪਦੀ ਵੀਡੀਓ ਕੱਢੀ ਸੀਗੀ ਰਾਈਟ ਔਨ YouTube ਵਾਚਿੰਗ ਹਿਮ ਐਜ਼ ਅ ਕਿਡ ਐਂਡ ਨਾ ਹੁਣ ਵੱਡਾ ਹੋ ਗਿਆ ਸ਼ੁਰੂਆਤ ਤੋਂ ਲੈ ਕੇ ਫਿਨਿਸ਼ ਤੱਕ we've seen him, right? So that's source of inspiration for kids to live up to. They can aim towards that. And ਅੱਜ ਜਿਹੜੇ ਆਉਣਗੇ ਬੱਚੇ ਉਹਨਾਂ ਤੋਂ ਸਵਾਲ ਪੁੱਛ ਸਕਦੇ ਆ ਜਿਹਨਾਂ ਨੂੰ ਇੱਕ ਇੰਟਰਸਟ ਹੈ ਮਿਊਜ਼ਿਕ ਵਿੱਚ ਵੀ ਮੈਂ ਇਹ ਕਰਨਾ ਚਾਹੁੰਦਾ, right? So I think Fateh will be able to provide them with some answers there and some guidance towards their end goal. ਇਵੈਂਟ ਫਾਇਰ ਸਾਈਡ ਵਿਦ ਫਤਿਹ ਰੱਖਿਆ ਗਿਆ ਯੂਥ ਨੂੰ ਇੰਸਪਾਇਰ ਕਰਨ ਲਈ। ਇਸ ਦੌਰਾਨ ਰਾਈਟਰ ਅਤੇ ਰੈਪਰ ਫਤਿਹ ਡੋ ਨੇ ਇਸ ਇਵੈਂਟ ਦੇ ਵਿੱਚ ਮੌਜੂਦ ਯੂਥ ਦੇ ਨਾਲ ਆਪਣਾ ਐਕਸਪੀਰੀਅੰਸ ਅਤੇ ਆਪਣੇ ਵਿਊਜ਼ ਸਾਂਝੇ ਕੀਤੇ। ਇਸ ਸਾਲ ਸਿੱਖ ਹੈਰੀਟੇਜ ਮੰਥ ਦੀ ਥੀਮ ਰੱਖੀ ਗਈ ਹੈ ਸੈਲੀਬ੍ਰੇਟਿੰਗ ਦ ਲੈਗੇਸੀ ਆਫ 10th ਗੁਰੂ। ਸਿੱਖ ਹੈਰੀਟੇਜ ਮੰਥ ਨੂੰ ਸੈਲੀਬ੍ਰੇਟ ਕਰਨ ਦਾ ਮਕਸਦ ਹੈ ਸਿੱਖ ਕੈਨੇਡੀਅਨਸ ਦੀ ਕੰਟਰੀਬਿਊਸ਼ਨਸ ਅਤੇ ਐਸਪੀਰੇਸ਼ਨਸ ਨੂੰ ਸੈਲੀਬ੍ਰੇਟ ਕਰਨਾ ਤਾਂ ਜੋ ਇੱਕ ਰਿਚ, ਯੂਨੀਕ ਐਂਡ ਡਾਈਵਰਸ ਹੈਰੀਟੇਜ ਦੇ ਲਈ ਇੱਕ ਬਿਹਤਰ ਅੰਡਰਸਟੈਂਡਿੰਗ ਐਂਡ ਅਪਰੀਸੀਏਸ਼ਨ ਡਿਵੈਲਪ ਕੀਤੀ ਜਾ ਸਕੇ। ਇਹ ਖਾਸ ਪੇਸ਼ਕਸ਼ ਤੁਸੀਂ ਦੇਖ ਰਹੇ ਹੋ ਸਿੱਖ ਵਿਰਾਸਤ ਦੇ ਸਹਿਯੋਗ ਨਾਲ ਨਾਰਥ ਅਮਰੀਕਾਜ਼ ਲਾਰਜੈਸਟ ਸਟੋਰ ਫॉर ਸਿੱਖ ਰਿਲੀਜੀਅਸ ਗੁੱਡਸ। ਜਸਲੀਨ ਕਾਲਰਾ, PTC ਨਿਊਜ਼, ਬਰੈਂਪਟਨ, ਕੈਨੇਡਾ। ਤੇ ਸਿੱਖ ਹੈਰੀਟੇਜ ਮੰਥ ਨੂੰ ਸੈਲੀਬ੍ਰੇਟ ਕਰਦਿਆਂ ਬਰੈਂਪਟਨ 'ਚ ਵੱਖ-ਵੱਖ ਲੋਕੇਸ਼ਨਸ ਤੇ ਇਵੈਂਟ ਆਰਗੇਨਾਈਜ਼ ਕੀਤੇ ਜਾ ਰਹੇ ਨੇ। ਬੀਤੇ ਦਿਨੀ ਇਵੈਂਟ ਆਰਗੇਨਾਈਜ਼ ਕੀਤਾ ਗਿਆ ਫਾਇਰ ਸਾਈਡ ਵਿਦ ਫਤਿਹ। ਕੀ ਕੁਝ ਖਾਸ ਰਿਹਾ ਤੇ ਕੀ ਮਕਸਦ ਰਿਹਾ ਇਸ ਦਾ, ਪੇਸ਼ ਹੈ ਖਾਸ ਰਿਪੋਰਟ। ਸਿੱਖ ਹੈਰੀਟੇਜ ਮੰਥ ਫਾਊਂਡੇਸ਼ਨ ਵੱਲੋਂ ਬਰੈਂਪਟਨ ਦੀ ਪੀਲ ਆਰਟ ਗੈਲਰੀ ਮਿਊਜ਼ੀਅਮ ਐਂਡ ਆਰਕਾਈਵਸ ਦੇ ਨਾਲ ਮਿਲ ਕੇ 3rd ਐਨੂਅਲ ਸਿੱਖ ਹੈਰੀਟੇਜ ਮੰਥ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਬਰੈਂਪਟਨ ਦੀ ਵੱਖ-ਵੱਖ ਲੋਕੇਸ਼ਨਸ ਤੇ ਆਰਗੇਨਾਈਜ਼ ਕੀਤੇ ਗਏ ਇਵੈਂਟਸ ਰਾਹੀਂ ਲੋਕਾਂ ਨੂੰ ਆਪਣੇ ਆਈਡੀਆਜ਼, ਟ੍ਰੈਡੀਸ਼ਨਸ ਅਤੇ ਕਲਚਰ ਨੂੰ ਸੈਲੀਬ੍ਰੇਟ ਕਰਨ ਦਾ ਮੌਕਾ ਮਿਲ ਰਿਹਾ ਹੈ। ਬਰੈਂਪਟਨ ਦੇ ਵਿੱਚ ਆਰਗੇਨਾਈਜ਼ ਕੀਤੇ ਗਏ ਇਵੈਂਟਸ ਵਿੱਚੋਂ ਇੱਕ ਇਵੈਂਟ ਹੈ ਫਾਇਰ ਸਾਈਡ ਵਿਦ ਫਤਿਹ ਡੋ।
ਸੋ ਫਤਿਹ ਸਿੰਘ ਇੱਕ ਨੌਜਵਾਨ ਟੋਰਾਂਟੋ ਦੇ ਬੇਸਡ ਇੱਕ ਰੈਪਰ ਆਰਟਿਸਟ ਸਿੰਗਰ ਪ੍ਰੋਡਿਊਸਰ ਸਾਰਾ ਕੁਛ ਨੇ ਅਤੇ ਹੁਣੇ ਰੀਸੈਂਟਲੀ ਉਹਨੇ ਯੂਕੇ ਵਿੱਚ ਬ੍ਰਿਟਿਸ਼ ਅਵਾਰਡ ਵਿੱਚ ਨੋਮੀਨੇਸ਼ਨ ਵੀ ਉਹਨਾਂ ਦੀ ਹੋਈ ਆ 2-3 ਕੈਟਾਗਰੀਜ਼ ਵਿੱਚ। ਸੋ ਜਦੋਂ ਸਾਡੇ ਯੰਗਸਟਰਸ ਨੂੰ ਉਹ ਦੇਖਦੇ ਆ ਵੀ ਕੋਈ ਯੰਗ ਸਕਸੈਸਫੁਲ ਨੌਜਵਾਨ ਸਪੈਸ਼ਲੀ ਇਸ ਖੇਤਰ ਵਿੱਚ ਉਹ ਸਕਸੈਸਫੁਲ ਹੁੰਦੇ ਆ, ਉਹਨਾਂ ਨੂੰ ਵੀ ਫਿਰ ਗਾਹਾਂ ਦੀ ਗਾਹਾਂ ਇੰਸਪੀਰੇਸ਼ਨ ਮਿਲਦੀ ਆ ਵੀ ਉਹ ਵੀ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਨੇ, ਉਹ ਸਕਸੈਸਫੁਲ ਹੋ ਸਕਦੇ ਨੇ। ਅਤੇ ਖਾਸ ਕਰਕੇ ਜਿਵੇਂ ਸਾਡੇ ਸਿੱਖ ਭਾਈਚਾਰੇ ਵਿੱਚ ਤੁਸੀਂ ਦੇਖੋ ਵੀ ਕੋਈ ਦਮਾਲਾ ਪਾ ਕੇ ਲੰਬੀ ਦਾੜੀ ਦੇ ਨਾਲ ਉਹ ਸਕਸੈਸ ਇੰਨੀ ਉਹ ਰੀਚ ਕਰ ਸਕੇ ਤਾਂ ਉਹ ਬਹੁਤ ਵਧੀਆ ਗੱਲ ਆ ਸਾਡੇ ਲਈ। So I think Fateh is very important for the youth because he's a very visible Sikh. So when you see him, you think Sikh person, right? And I think that's good for the music industry and for the youth because they're being inspired by somebody who looks like them and who they can relate with. And when you see that kind of person up there on this level of fame and success, it inspires the youth to be themselves, and it kind of gives them the message that they can look like whatever they want to and still get to that level of success. ਮੈਨੂੰ ਲੱਗਦਾ ਜਿਵੇਂ ਜਿਹੜੀ ਯੂਥ ਆ ਜਿਹੜੇ ਯੰਗ ਬੰਦੇ ਨੂੰ ਦੇਖਦੇ ਆ ਉਹ ਕਨੈਕਟ ਕਰ ਸਕਦੇ ਉਹਨਾਂ ਦੇ ਨਾਲ। ਸੋ ਜਿਵੇਂ ਫਤਿਹ ਆ, ਮੈਨੂੰ ਯਾਦ ਆ ਜਦੋਂ ਪਹਿਲਾਂ ਆਪਦੀ ਵੀਡੀਓ ਕੱਢੀ ਸੀਗੀ ਰਾਈਟ ਔਨ YouTube ਵਾਚਿੰਗ ਹਿਮ ਐਜ਼ ਅ ਕਿਡ ਐਂਡ ਦੈਨ ਨਾ ਹੁਣ ਵੱਡਾ ਹੋ ਗਿਆ ਸ਼ੁਰੂਆਤ ਤੋਂ ਲੈ ਕੇ ਫਿਨਿਸ਼ ਤੱਕ we've seen him right, so that's sorts of inspiration for kids to live up to, they can aim towards that। and ਅੱਜ ਜਿਹੜੇ ਆਉਣਗੇ ਬੱਚੇ ਉਹਨਾਂ ਤੋਂ ਸਵਾਲ ਪੁੱਛ ਸਕਦੇ ਆ ਜਿਹਨਾਂ ਨੂੰ ਇੱਕ ਇੰਟਰਸਟ ਹੈ ਮਿਊਜ਼ਿਕ ਵਿੱਚ ਵੀ ਮੈਂ ਇਹ ਕਰਨਾ ਚਾਹੁੰਦਾ ਰਾਈਟ। so I think Fateh will be able to provide them with some answers that and some guidance towards their end goal। ਇਵੈਂਟ ਫਾਇਰਸਾਈਡ ਵਿਦ ਫਤਿਹ ਰੱਖਿਆ ਗਿਆ ਯੂਥ ਨੂੰ ਇੰਸਪਾਇਰ ਕਰਨ ਲਈ। ਇਸ ਦੌਰਾਨ ਰਾਈਟਰ ਅਤੇ ਰੈਪਰ ਫਤਿਹ ਡੋ ਨੇ ਇਸ ਇਵੈਂਟ ਦੇ ਵਿੱਚ ਮੌਜੂਦ ਯੂਥ ਦੇ ਨਾਲ ਆਪਣਾ ਐਕਸਪੀਰੀਅੰਸ ਅਤੇ ਆਪਣੇ ਵਿਊਜ਼ ਸਾਂਝੇ ਕੀਤੇ। ਇਸ ਸਾਲ ਸਿੱਖ ਹੈਰੀਟੇਜ ਮੰਥ ਦੀ ਥੀਮ ਰੱਖੀ ਗਈ ਹੈ ਸੈਲੀਬ੍ਰੇਟਿੰਗ ਦ ਲੈਗੇਸੀ ਆਫ 10th ਗੁਰੂ। ਸਿੱਖ ਹੈਰੀਟੇਜ ਮੰਥ ਨੂੰ ਸੈਲੀਬ੍ਰੇਟ ਕਰਨ ਦਾ ਮਕਸਦ ਹੈ ਸਿੱਖ ਕੈਨੇਡੀਅਨਸ ਦੀ ਕੰਟਰੀਬਿਊਸ਼ਨਸ ਅਤੇ ਐਸਪੀਰੇਸ਼ਨਸ ਨੂੰ ਸੈਲੀਬ੍ਰੇਟ ਕਰਨਾ ਤਾਂ ਜੋ ਇੱਕ ਰਿਚ, ਯੂਨੀਕ ਐਂਡ ਡਾਈਵਰਸ ਹੈਰੀਟੇਜ ਦੇ ਲਈ ਇੱਕ ਬਿਹਤਰ ਅੰਡਰਸਟੈਂਡਿੰਗ ਐਂਡ ਅਪਰੀਸੀਏਸ਼ਨ ਡਿਵੈਲਪ ਕੀਤੀ ਜਾ ਸਕੇ। ਇਹ ਖਾਸ ਪੇਸ਼ਕਸ਼ ਤੁਸੀਂ ਦੇਖ ਰਹੇ ਹੋ ਸਿੱਖ ਵਿਰਾਸਤ ਦੇ ਸਹਿਯੋਗ ਨਾਲ, ਨਾਰਥ ਅਮਰੀਕਾਜ਼ ਲਾਰਜੈਸਟ ਸਟੋਰ ਫॉर ਸਿੱਖ ਰਿਲੀਜੀਅਸ ਗੁੱਡਸ। ਜਸਲੀਨ ਕਾਲਰਾ, PTC ਨਿਊਜ਼, ਬ੍ਰੈਂਪਟਨ, ਕੈਨੇਡਾ।